My name is Manjeet Kaur. And my name is Gurnaam Singh. Welcome to the One Show. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਇੱਕ ਨਿੱਘਾ ਸਵਾਗਤ ਅੱਜ ਦੇ ਵਨ ਸ਼ੋ ਤੇ। ਅੱਜ ਇੱਕ ਵੈਰੀ ਸੈਡ ਓਕੇਜ਼ਨ ਤੇ ਅਸੀਂ ਵਨ ਸ਼ੋ ਕਰ ਰਹੇ ਹਾਂ। ਇਟਸ ਅ ਸੈਡ ਸ਼ੋ ਟੁਡੇ। ਵੈਸੇ ਤਾਂ ਅਸੀਂ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਹੀ ਪ੍ਰੋਗਰਾਮ ਕਰਦੇ ਹਾਂ। ਵੈਸੇ ਮੈਂ ਚੜ੍ਹਦੀ ਕਲਾ ਤੇ ਹੁਣ ਵੀ ਹੈ, ਪਰ ਬੜੀ ਇੱਕ ਦੁਖਦਾਈ ਖਬਰ ਆਪ ਜੀ ਨੂੰ ਪਤਾ ਵੀ ਹੋਊਗਾ ਇਹਦੇ ਬਾਰੇ ਵੀ ਸਾਡੇ ਗੁਰਸਿੱਖ ਵੀਰ ਇੱਕ ਸਾਡਾ ਛੋਟਾ ਭਰਾ ਕਹਿ ਸਕਦੇ ਹਾਂ, ਭਾਈ ਜਗਦੀਸ਼ ਸਿੰਘ, ਜਿਹਨੂੰ ਉਹਨਾਂ ਦਾ ਜੋ ਗੋਤ ਤਾਂ ਨਹੀਂ ਅਸੀਂ ਮੰਨਦੇ, ਢਿੱਲੋਂ ਉਹਨੂੰ ਕਿਹਾ ਜਾਂਦਾ ਸੀ, ਪਰ ਉਹ ਆਪਣੇ ਨਾਂ ਦੇ ਪਿੱਛੇ ਦਲਿਤ ਕਹਿੰਦਾ ਹੁੰਦਾ ਸੀਗਾ। ਔਰ ਤੁਸੀਂ ਉਹਨਾਂ ਦੀ ਪਿਕਚਰ ਦੇਖ ਸਕਦੇ ਹੋ। ਔਰ ਪਿੱਛੇ ਹਾਰਟ ਅਟੈਕ ਦੇ ਨਾਲ ਕੁਝ ਕੁ ਹਫ਼ਤੇ ਪਹਿਲਾਂ ਉਹ ਆਪਣਾ ਜੀਵਨ ਕਾਲ ਪੂਰੀ ਕਰ ਗਿਆ ਸੀ। ਤੇ ਪਿਛਲੇ ਹਫ਼ਤੇ ਅਸੀਂ ਜਸਟ ਦਿਸ ਵੀਕ ਐਕਚੁਅਲੀ ਉਹਨਾਂ ਦੇ ਦਾਗ ਵੀ ਹੋਏ ਸੀਗੇ, ਅੰਤਮ ਸੰਸਕਾਰ ਕੀਤਾ ਗਿਆ। ਸੋ ਉਹਨਾਂ ਦੇ ਜਿਹੜੇ ਸਾਕ ਸੰਬੰਧੀ ਰਿਲੇਟਿਵਸ ਵਗੈਰਾ ਬਹੁਤ ਉੱਥੇ ਇਕੱਠ ਵੀ ਹੋਇਆ ਸੀ ਕਮੈਂਟਰੀ 'ਚ। ਤਾਂ ਉਹ ਕਹਿ ਰਹੇ ਸੀ ਵੀ ਆਪਾਂ ਨੂੰ ਕੋਈ ਨਾ ਕੋਈ ਚੈਨਲ ਤੇ ਵੀ ਪ੍ਰੋਗਰਾਮ ਕਰਨਾ ਚਾਹੀਦਾ, ਖਾਸ ਕਰਕੇ ਮਨਜੀਤ, ਕਿਉਂਕਿ ਭਾਈ ਜਗਦੀਸ਼ ਸਿੰਘ ਜੀ ਸਾਡੇ ਖਾਸ ਕਰਕੇ ਵਨ ਸ਼ੋ ਦੇ ਉੱਪਰ ਬਹੁਤ ਜੀ ਆਉਂਦੇ ਸੀਗੇ। ਜਦੋਂ ਅਸੀਂ ਕਦੇ ਵੀ ਉਹਨਾਂ ਨੂੰ ਫੋਨ ਕਰਨਾ, ਜਗਦੀਸ਼ ਸਿੰਘ ਜੀ ਆਪਣੀ ਕੌਮ ਪੰਥ ਦਾ ਪ੍ਰੋਗਰਾਮ ਕਰਨਾ ਜਾਂ ਕਮਿਊਨਿਟੀ ਦਾ ਕਰਨਾ, ਉਹ ਬੜਾ ਉਹ ਕਹਿੰਦੇ ਸੀਗੇ ਕੋਈ ਗੱਲ ਨਹੀਂ। ਉਹ ਕੰਮ ਟ੍ਰੇਨੇ ਆਉਂਦੇ ਹੁੰਦੇ ਸੀਗੇ, ਤਾਂ ਸਲਾਊ ਤੋਂ ਆਉਂਦੇ ਹੁੰਦੇ ਸੀਗੇ, ਤਾਂ ਕਹਿਣਾ ਮੈਨੂੰ ਇੱਥੋਂ ਪਿਕਅਪ ਕਰ ਲਿਓ, ਮੈਂ ਟ੍ਰੇਨ ਸਟੇਸ਼ਨ ਤੋਂ। ਅਸੀਂ ਉਹਨਾਂ ਨੂੰ ਪਿਕ ਕਰਨਾ, ਉਹਨਾਂ ਨੇ ਕਦੇ ਨਹੀਂ ਕੰਪਲੇਨ ਕੀਤੀ ਸੀ ਮੈਂ ਭੁੱਖਾ ਆਇਆ, ਮੈਂ ਤੇ ਆਇਆ ਜਾਂ ਕੁਛ। ਤਾਂ ਕਹਿੰਦੇ ਸੀਗੇ ਚਲੋ ਸਿੱਧੇ ਪ੍ਰੋਗਰਾਮ ਕਰਦੇ ਆ। ਬਹੁਤ ਜਿਗਰਾ ਸੀ ਉਹ ਤਾਂ, ਬਹੁਤ ਜਿਗਰਾ ਸੀਗਾ। ਤਾਂ ਇੱਕ ਉਹਨਾਂ ਨੇ ਕਦੇ ਨਹੀਂ ਸਾਨੂੰ ਜਵਾਬ ਦਿੱਤਾ ਸੀਗਾ ਜਦੋਂ ਵੀ ਪ੍ਰੋਗਰਾਮ ਕਰਨਾ, ਪਰ ਇੱਕ ਵੇਲਾ ਸੀਗਾ ਜਿਹੜਾ ਉਹਨਾਂ ਨੂੰ ਕੋਵਿਡ ਹੋ ਗਿਆ ਸੀਗਾ, ਤਾਂ ਨਹੀਂ ਤਾਂ ਕਦੇ ਵੀ ਨਹੀਂ ਉਹਨਾਂ ਨੇ ਸਾਨੂੰ ਨਾ ਕੀਤੀ ਸੀਗੀ, ਕਿਉਂਕਿ ਉਹਨਾਂ ਨੂੰ ਦਰਦ ਸੀ ਕੌਮ ਦਾ। ਬਿਲਕੁਲ ਜੀ। ਔਰ ਜਿੱਥੇ ਪੰਜਾਬੀ ਦੇ ਵਿੱਚ ਵੀ ਬਹੁਤ ਵਧੀਆ ਉਹ ਭਾਸ਼ਣ ਦਿੰਦੇ ਸੀਗੇ ਇਸ ਕੰਟਰੀ ਦੇ ਜੰਮਪਲ, ਤੇ ਉੱਥੇ ਅੰਗਰੇਜ਼ੀ ਦੇ ਵਿੱਚ ਵੀ ਇੱਕ ਮਾਹਰ ਸੀਗੇ, ਲਾਇਰ ਸੀਗੇ ਕੁਆਲੀਫਾਈਡ, ਔਰ ਹਿਊਮਨ ਰਾਈਟਸ ਐਕਟਿਵਿਸਟ, ਹੋਰ ਕਈ ਉਹਨਾਂ ਦੇ ਜਿਹੜੇ ਸਟਰਗਲ ਦੇ ਵਿੱਚ ਸੀ। ਔਰ ਅੱਜ ਅਸੀਂ ਕੁਝ ਕੁ ਉਹਨਾਂ ਦੇ ਜੋ ਸੰਸਥਾਵਾਂ, ਜਥੇਬੰਦੀਆਂ ਜਾਂ ਉਹਨਾਂ ਦੇ ਯਾਰ ਦੋਸਤ ਮਿੱਤਰ ਪਰਿਵਾਰ ਦੇ ਮੈਂਬਰ ਵੀ, ਉਹਨਾਂ ਤੋਂ ਆਪਾਂ ਮੈਸੇਜਸ ਵੀ ਲਵਾਂਗੇ ਤੇ ਉਹਨਾਂ ਦੀ ਲਾਈਫ ਦੇ ਬਾਰੇ ਔਰ ਉਹਨਾਂ ਦੇ ਸਟਰਗਲਸ ਦੇ ਬਾਰੇ ਆਪਾਂ ਅੱਜ ਜਾਣਕਾਰੀ ਦੱਸਾਂਗੇ ਤੁਹਾਨੂੰ। ਪਰ ਮੈਂ ਇੱਕ ਗੁਰਬਾਣੀ ਚੋਂ ਮੈਂ ਸੋਚਦਾ ਸੀ, ਇੱਕ ਜਦੋਂ ਕਬੀਰ ਸਾਹਿਬ ਦੀ ਇੱਕ ਬਾਣੀ ਦੇ ਤੁਕ ਆਉਂਦੀ, ਮਰਤਾ ਮਰਤਾ ਜਗ ਹੁਆ ਮਰ ਵੀ ਨਾ ਜਾਣੇ ਕੋਈ, ਐਸੀ ਮੰਨੀ ਜੋ ਮਰੇ ਭੌਰ ਨਾ ਮਰਨਾ ਹੋਏ। ਕਹਿੰਦੇ ਵੀ ਕੋਈ ਐਸਾ ਕੋਈ ਵੀ ਹੈ ਨਹੀਂ ਜਿਹਨੇ ਮਰਨ ਤੋਂ ਉਹ ਬਚ ਗਿਆ। ਮਰਨਾ ਤਾਂ ਸਾਰੇ ਨੇ ਮਰਨਾ, ਇੱਕ ਦਿਨ ਅਸੀਂ ਸਾਰੇ ਮਰਦੇ ਹਾਂ। ਪਰ ਕਬੀਰ ਸਾਹਿਬ ਕਹਿੰਦੇ ਏਦਾਂ ਦੇ ਯੋਧੇ ਪੈਦਾ ਹੋਣ, ਏਦਾਂ ਦੇ ਦਲੇਰੀ ਪੈਦਾ ਹੋਣ, ਜਿਹੜੇ ਕਿ ਇੱਕ ਵਾਰੀ ਜਦੋਂ ਮਰ ਗਏ ਤਾਂ ਮੁੜ ਕੇ ਉਹਨਾਂ ਮਰਨ ਨਾ ਪਵੇ। ਜਿਹੜੇ ਪੁਜਾਰੀ ਲੋਕ ਆ ਇਹ ਇਸ ਤੁਕ ਨੂੰ ਇਸ ਪਾਸੇ ਲੈ ਜਾਂਦੇ ਵੀ ਖਰਿਆ ਇਹ ਜਿਹੜਾ ਬ੍ਰਾਹਮਣਿਕ ਸਿਸਟਮ ਆ ਵੀ ਜੰਮਣਾ ਮਰਨ ਤੋਂ ਗੇਟ ਤੋਂ ਨਿਕਲ ਗਏ ਨਹੀਂ। ਪਰ ਮੈਂ ਏਦਾਂ ਸਮਝਦਾ ਇਸ ਤੁਕ ਨੂੰ ਵੀ ਉਹ ਇਹ ਕਹਿ ਰਹੇ ਵੀ ਜਦੋਂ ਤੁਸੀਂ ਜੰਮਦੇ ਆ ਇਸ ਲਾਈਫ ਦੇ ਵਿੱਚ, ਤੁਹਾਨੂੰ ਮਨੁੱਖੀ ਜਨਮ ਮਿਲਦਾ, ਜੇ ਤੁਸੀਂ ਆਪਣੀ ਲਾਈਫ ਦੇ ਵਿੱਚ ਕੁਛ ਕਰ ਲਓਗੇ, ਜੇ ਤੁਸੀਂ ਸਮਾਜ ਦੇ ਵਿੱਚ ਕੋਈ ਨਾ ਕੋਈ ਤਬਦੀਲੀ ਲੈ ਆਓਗੇ, ਜੇ ਤੁਸੀਂ ਕੁਛ ਹਿਊਮੈਨਿਟੀ ਨੂੰ ਦੇ ਦੋਗੇ, ਫਿਰ ਤੁਹਾਡਾ ਆਉਣਾ ਸਫਲ ਹੋ ਗਿਆ। ਤੁਹਾਨੂੰ ਮੁੜ ਕੇ ਮਰਨ ਦੀ ਲੋੜ ਨਹੀਂ, ਤੁਸੀਂ ਕਿਉਂਕਿ ਪੂਰਾ ਕੰਮ ਕਰ ਗਏ। ਔਰ ਤੁਹਾਡੇ ਕਾਰਨਾਮੇ ਤੁਹਾਡੇ ਜਾਣ ਤੋਂ ਬਾਅਦ ਵੀ ਉਹ ਚੇਤਾ ਹੋਣਗੇ, ਉਹਦਾ ਅਸਰ ਪਊਗਾ। ਮੈਂ ਤਾਂ ਇਹੀ ਸਮਝਦਾ ਅਮਰ ਹੋਣ ਦਾ ਮਤਲਬ ਇਹੀ ਆ ਵੀ ਤੁਸੀਂ ਕੁਝ ਤੁਸੀਂ ਕੀਤਾ, ਨਹੀਂ ਤਾਂ ਮੇਰੇ ਵਰਗੇ ਨਕੰਮੇ ਤਾਂ ਇੱਥੇ ਗੱਲਾਂ ਬਾਤਾਂ ਕਰਕੇ ਹੀ ਮਰ ਜਾਂਦੇ ਆ। ਉਹ ਉਮਰ ਚ, ਛੋਟੀ ਉਮਰ ਚ, ਜਿੱਦਾਂ 51 ਦੇ ਸੀਗੇ, ਕੀ ਉਮਰ ਹੁੰਦੀ ਆ 51 ਦੀ, ਤਾਂ ਉਹਨਾਂ ਨੇ ਇੰਨਾ ਕੁਛ ਸਾਨੂੰ ਦਿਖਾਤਾ, ਕੌਮ ਨੂੰ ਕਰਕੇ ਮੋਹਰੇ ਰੱਖ ਦਿੱਤਾ। ਤਾਂ ਅਸੀਂ ਸਾਰੀ ਉਮਰ ਵਿੱਚ ਵੀ ਨਹੀਂ ਇਹ ਕੁਛ ਕਮਾ ਸਕਦੇ। ਸਾਡਾ ਇੱਕ ਹੀਰਾ ਸੀਗਾ, ਮੈਂ ਕਹਿੰਦੀ ਕੌਮ ਦਾ, ਜਿਹੜਾ ਸੀ ਇਸ ਵੇਲੇ ਸਾਡੇ ਚੱਲ ਗਿਆ। ਤਾਂ ਇਦਾਂ ਦੇ ਹੀਰੇ ਬਹੁਤ ਘੱਟ ਹੁੰਦੇ ਦੁਨੀਆ ਤੇ। ਸੋ ਥੋੜੀ ਉਮਰ ਦੇ ਵਿੱਚ ਬਹੁਤ ਕੁਛ ਕੀਤਾ। ਔਰ ਲਾਸਟ ਸ਼ੋਅ ਵੀ ਸਾਡੇ ਨਾਲ ਜਦੋਂ ਕੀਤਾ ਸੀ ਉਹਨਾਂ ਨੇ ਕੁਝ ਕੁ ਮਹੀਨੇ ਪਹਿਲਾਂ, ਉਦੋਂ ਦੀਪ ਸਿੱਧੂ ਦੇ, ਕਿਉਂਕਿ ਉਦੋਂ ਅਸੀਂ ਕੀਤਾ ਸੀ। ਤੇ ਇੱਕ ਥੋੜੀ ਜਿਹੀ ਆਪਾਂ ਨੂੰ ਵੀਡੀਓ ਕਲਿੱਪ ਤੁਹਾਨੂੰ ਮੇਰਾ ਖਿਆਲ ਦਿਖਾ ਲੂੰਗੇ, ਜਿਹਦੇ ਵਿੱਚੋਂ ਭਾਈ ਜਗਦੀਸ਼ ਸਿੰਘ ਦੇ ਥੋੜੇ ਜਿਹੇ ਝਲਕੀਆਂ, ਕੁਝ ਪਿਕਚਰਸ ਵੀ, ਤਾਂ ਲਾਸਟ ਸ਼ੋਅ ਦੇ ਵਿੱਚ ਵੀ ਜੋ ਉਹਨਾਂ ਦੇ ਕੌਮ ਵਾਸਤੇ ਵਿਚਾਰ ਸੀਗੇ ਉਹ ਵੀ ਤੁਸੀਂ ਸੁਣੋ ਜੀ।
Janelle Singh Ji Pindrawale, he was not, in my view, at all a religious leader. What he was he was a social, Qawmi people activist. He wanted to transform Punjab. He wanted to bring much needed missing justice from Punjab. And ultimately, he wanted to bring full-scale self-determination for Punjab, political empowerment for Punjab in the form of Punjabi Raj. And a lot of these people who want to shroud him up in ji path kari chalo, kari chalo, yatre kari chalo. As Sikhs, as Punjabis, I'm not interested in yatre. I'm not interested in mathe tekane, plane tha, planta. What I am interested in is insaf. I'm interested in equality. I'm interested in protecting women. I'm interested in protecting Dalits. And I'm interested in fighting for the existence and the rivers and the society and the economy. And do you think that what Deep Singh was able to do is to re-center that into Sikh politics? Deep Singh Sidhu beautifully एक मोना होके उन्हें बखाया कि जिहड़ी पंजाबियां दी लहर है, सिखां दी लहर है, सिखां दी लहर पंजाबियां दी लहर है, it's all interwoven together. Everybody like Deep Sidhu and others, we can all play a role in it, and this was the beauty of it. So ਇਹ ਥੋੜਾ ਜਿਹਾ ਤੁਹਾਨੂੰ ਗਲਿੰਪਸ ਮਿਲਿਆ ਵੀ ਉਹਨਾਂ ਦੀ ਸਿੰਗਲ ਮਾਈਂਡਡਨੈਸ ਦਿਲੇਰੀ ਉਹ ਕਦੇ ਕਿਸੇ ਝਿਜਕਦੇ ਨਹੀਂ ਕਿਸੇ ਜਥੇਬੰਦੀ ਨੂੰ ਕਿਸੇ ਲੀਡਰ ਨੂੰ ਖੁਸ਼ ਕਰਨ ਵਾਸਤੇ ਨਹੀਂ ਆਉਂਦੇ ਸੀਗੇ ਉਹ ਜੋ ਉਹਨਾਂ ਨੂੰ ਸੱਚੀ ਗੱਲ ਲੱਗਦੀ ਸੀ ਉਹ ਕਰਦੇ ਸੀਗੇ ਠੀਕ ਹੈ ਤੁਸੀਂ ਉਹਨਾਂ ਨਾਲ ਸਹਿਮਤ ਸੀ ਤਾਂ ਨਹੀਂ ਪਰ ਇੱਕ ਗੱਲ ਸੀ ਉਹ ਜੋ ਅੰਦਰ ਸੀ ਉਹ ਬਾਹਰ ਸੀਗੇ ਇਹ ਵੀ ਅੱਜ ਕੱਲ ਘੱਟ ਹੀ ਤੁਹਾਨੂੰ ਮਿਲਦਾ ਸੋ ਮੇਰਾ ਖਿਆਲ ਆਪਾਂ ਹੁਣ ਸਾਡੇ ਜੋ ਗੈਸਟ ਸੋ ਮੇਰਾ ਖਿਆਲ ਗੈਸਟ ਤੋਂ ਪਹਿਲਾਂ ਸਾਡੇ ਕੋਲ ਰਾਜਪੀਰ ਕੌਰ ਢਿੱਲਨ ਜੋ ਕਿ ਜਗਦੀਸ਼ ਸਿੰਘ ਦੀ daughter ਆ or she at the funeral she spoke very movingly as well and she's with us today and she did want to I think it's good that we start with the family so Rajbir thanks for joining us on the show Waheguru Ji Ka Khalsa Waheguru Ji Ki Fateh and so as I was saying you spoke movingly on Monday at your dad's the cremation it's very powerful words and I know it was very difficult to speak but and you said that you would like to just share a few reflections on the show today, so fire away. No, of course. No, thank you very much for that. I think what I ideally wanted to do is I wanted to share some words of a relative who wasn't able to share the words that he wanted to on the day. Okay. So if I can, it would be very, very nice for me to be able to share that. Give me a couple of minutes. Bear with me. Sorry, 1 second. Yeah. So if I'm able to, if I can. Yes, of course, please do. And this is just basically just to commemorate the feelings that he feels towards my father. So I'm saying it basically in his words. So this is exactly what he said. He said, farewell to an inspiring and selfless brother, a man of great virtue and steadfast principles who worked tirelessly and selflessly in the service of his fellows. Whenever he made his mind up, he supported his beliefs, often stubbornly, to the bitter end. Yet when he did achieve success, he did not stand there receiving comments of congratulations. Instead, he would quietly drift off into the background to wait silently for his next challenge. Wherever there was a cause or person or in trouble that needed his strength, his faith, and stubborn persistence, he was forever present, always sacrificing his needs for the service of his fellows and humanity. He was never one for social events, and I can 100% say that as well. Often his actions and behaviours would be misunderstood or not appreciated. At family events, he was often the outsider, standing alone, dressed differently and shyly, present in the background. To the unaware, he would appear aloof or somewhat strange. However, if you took a moment to scratch beneath the surface and spoke to him, you would very quickly be made to feel his warm, caring demeanour,
his unique sense of humour and dark, uncanny wit. He had great strength of character. He never let go of his principles in his direct or forthright approach to life. He would always say yes to a person in need, be there tirelessly to fight the cause where others had tried and failed. He did this selflessly without any concern for reward or even a thank you. This often frustrated his loved ones who were very close to him, since they would feel he was being taken advantage of. This is because he was never motivated for material gain. Instead, for him, the opportunity to serve and see joy, hope, and faith take birth in situations where there was none. This was his reward. This was his deep-seated value and motivation, often misunderstood by many close to him. At a time like this, it can be very difficult to accept his passing without sorrow and great sadness, since he seemed to do so much with so little reward in such a short life. Especially if you were witness to some of the misfortunes and hardships that he endured. Such events, in such isolation, could have broken many men of lesser character and strength. Yet he experienced these times after time after time, and still maintained his principles and selfless attitude with all around him. He never gave up fighting for justice. He remained positive and worked wholeheartedly for his cause and beliefs. He was a lion with fire in his belly, whose actions were not often seen, but would be felt by many far and wide. His passing takes me back to the passing of my father. Now, just to reiterate, this is his cousin that's speaking these words. At the time, I was filled with great sadness and questions. How can a man who was always selfless in his actions, always working tirelessly for others around him for little reward, come to such a sad and sorry end? It made me question how to live life and behave towards others. However, for a long time after my father passed away, I was reminded many times by many people that knew of him, how great he was. Not only friends and family would come to me to help, for help in many times. Rajbir, I think you're cutting out quite a lot here, so maybe we could just kind of just wrap up and just a final sentence from yourself. Any personal words that you'd like to share as a daughter? No, of course. What I'd like to say is that, to be honest, in my work, he was very unconditional. Now, when I was unconditional, he wasn't unconditional as a father. He was very unconditional with the community. So when I say unconditional love towards his family, but also towards the people he would help. So he would help without really focusing on himself. He would continuously help without realizing that actually it's taking a toll on his strength, on his body, on his health. Okay, Rajbir, I think we probably need to wrap up because you are cutting up, but there's some really inspiring words and some very honest words. Thank you so much. It's really difficult to talk about these things. Thanks for joining us. Waheguru Ji Ka Khalsa, Waheguru Ji Ki Fateh. So this was Rajbir Kaur Dillon, ਉਹਨਾਂ ਦੀ ਲੜਕੀ ਜਿਨ੍ਹਾਂ ਨੇ ਕੁਝ ਆਪਣੇ ਰਿਫਲੈਕਸ਼ਨਸ ਆਪਣੇ ਪਰਿਵਾਰਕ ਮੈਂਬਰ ਦੇ ਸ਼ੇਅਰ ਕੀਤੇ ਆ। ਹੁਣ ਮੇਰਾ ਖਿਆਲ ਆਪਾਂ ਜਿਹੜੇ ਗੈਸਟ ਹੈ ਉਹਨਾਂ ਨੂੰ ਇੰਟਰੋਡਿਊਸ ਕਰਦੇ ਆ ਤੇ then we'll get some of their views as well. So ਸਭ ਤੋਂ ਪਹਿਲਾਂ ਮੇਰੇ ਸੱਜੇ ਹੱਥ ਤੇ again great friend of Bhai Jagdeesh Singh, great friend of the program. ਕਈ ਵਾਰ ਇਕੱਠਿਆਂ ਨੇ ਪ੍ਰੋਗਰਾਮ ਕੀਤੇ ਸੀ on caste issues and on other human rights issues. ਸਾਡੇ ਬਹੁਤ ਹੀ ਸਤਿਕਾਰਯੋਗ Ravi Kumar from he's an anti-caste activist, a human rights activist. So Ravi, thanks for joining us today. Waheguru Ji Ka Khalsa, Waheguru Ji Ki Fateh. And on my left ਭਾਈ ਬਹੁਤ ਮੇਰੇ ਬਹੁਤ ਚਿਰਾਂ ਦੇ friend ਦਲ ਸਿੰਘ ਢੇਸੀ, ਸ਼ੇਰੇ ਪੰਜਾਬ group, again a great community activist of ਭਾਈ ਜਗਦੀਸ਼ ਸਿੰਘ ਦੇ ਨਾਲ ਵੀ ਇਹਨਾਂ ਨੇ ਆਪ ਹੀ ਦੱਸਣਗੇ ਵੀ ਕਿੱਦਾਂ ਇਹਨਾਂ ਨੇ ਐਕਟਿਵਿਜ਼ਮ ਦੇ ਵਿੱਚ ਸਟਰਗਲ ਦੇ ਵਿੱਚ ਵੀ ਇਨਵੋਲਵ ਹੋਏ ਸੀਗੇ। ਔਰ ਉਹਨਾਂ ਦੇ ਨਾਲ ਹੀ ਭਾਈ ਅਕਾਲ ਸਿੰਘ ਜੀ ਜੋ ਕਿ ਈਸਟ ਲੰਡਨ ਤੋਂ ਨੇ। ਭਾਈ ਅਕਾਲ ਸਿੰਘ ਅਗੇਨ ਕੇਸਰੀ ਲਹਿਰ, ਨੇਸ਼ਨ ਵਿਦਆਊਟ ਸਟੇਟਸ,
political side ਦੇ ਵਿੱਚ ਵੀ we'll find out today about Bhai Jagdeesh Singh's adventure into, you can say, parliamentary politics as well, and I'm sure Akaal will be able to give us some updates on that. So ਤੁਹਾਨੂੰ ਵੀ ਦੋਵਾਂ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। And online ਸਾਡੇ ਕੋਲ ਭੈਣ ਜੀ ਬਲਵਿੰਦਰ ਕੌਰ ਸੋਨ from East London Sikh Women's Alliance। ਭੈਣ ਜੀ ਤੁਹਾਨੂੰ ਵੀ ਅਸੀਂ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਉਪਕਾਰ ਸਿੰਘ ਜੀ, ਮੈਂ ਤੁਹਾਡੇ ਤੋਂ ਸ਼ੁਰੂ ਕਰਦੀ ਹਾਂ ਜੀ। ਜਦੋਂ ਆਪਾਂ ਗੱਲ ਕਰਦੇ ਹਾਂ ਜਗਦੀਸ਼ ਸਿੰਘ ਦੀ, ਜਗਦੀਸ਼ ਸਿੰਘ ਕਾਫੀ ਕੈਂਪੇਨਾਂ ਨਾਲ ਜੁੜਿਆ ਸੀਗਾ, ਬਹੁਤ ਸਾਰੀਆਂ ਨਾਲ ਜੀ। ਤਾਂ ਤੁਸੀਂ ਕੀ ਆਪਣੀਆਂ ਮੈਮਰੀ ਸ਼ੇਅਰ ਕਰਨਾ ਚਾਹੁੰਦੇ ਉਹਦੇ ਬਾਰੇ? ਭੈਣ ਜੀ ਪਹਿਲਾਂ ਤਾਂ ਮੈਂ ਜਿਹੜੇ ਨਾ ਜਿੱਦਣ ਆਪਣਾ ਫਿਊਨਰਲ ਹੋਇਆ ਸੀ ਜਗਦੀਸ਼ ਸਿੰਘ ਦਾ, ਅਸੀਂ ਉਦੋਂ ਉਹ ਮੂਮੈਂਟਸ ਪੂਰੇ ਸ਼ੇਅਰ ਨਹੀਂ ਕਰ ਸਕੇ ਕਿ ਉਹ ਫੈਮਿਲੀ ਮੂਮੈਂਟ ਸੀਗਾ। ਜੀ ਜੀ। ਬਟ ਯੂ ਨੋ ਵਾਟ, ਹੈਂਡ ਔਨ ਹਾਰਟ ਵੀ ਗੋਣਾ ਮਿਸ ਦਿਸ ਗਾਈ ਫॉर ਦ ਰੈਸਟ ਆਫ ਆਵਰ ਲਾਈਵਸ, ਕਿਉਂਕਿ ਉਹ ਇਹੋ ਜਿਹਾ ਇਨਸਾਨ ਸੀਗਾ ਜਿਹੜਾ ਕਿ ਇੰਨੀ ਇੰਸਪੀਰੇਸ਼ਨ ਦਿੰਦਾ ਸੀਗਾ, ਜਿਹੜੇ ਕਮਰੇ 'ਚ ਬਹਿ ਜਾਂਦਾ ਸੀਗਾ ਜਦੋਂ ਜਿੱਥੇ ਵੀ ਕਦੇ ਇਨਸਾਫ ਦੀ ਗੱਲ ਸੀ, ਪੰਜਾਬ ਦੀ, ਸਿੱਖਾਂ ਦੀ, ਨਾਨ ਸਿੱਖਸ ਦੀ, ਸਾਰੇ ਇੰਡੀਆ ਦੀ, ਉਹਦੇ ਰੋਮ ਵਿੱਚ ਨਾ ਦਰਦ ਸੀਗਾ। ਅੱਜ ਤੱਕ ਮੈਨੂੰ ਸਾਰੀ ਇੰਗਲੈਂਡ ਵਿੱਚ, ਸਾਰੇ ਪੋਲਿਟਿਕਸ ਵਿੱਚ, ਸਾਰੇ ਹਿਊਮਨ ਰਾਈਟਸ ਐਕਟਿਵਿਸਟ ਵਿੱਚ ਇੰਨਾ ਦਰਦ ਨਹੀਂ ਕਿਸੇ 'ਚ ਦੇਖਿਆ ਮੈਂ। ਜਦੋਂ ਆਪਾਂ ਕਹਿੰਦੇ ਸਰਬੱਤ ਦਾ ਭਲਾ ਦੀ ਕਨਸੈਪਟ ਦੀ ਗੱਲ ਕਰਦੇ ਹਾਂ, ਉਹ ਜਗਦੀਸ਼ ਸਿੰਘ was that। ਔਰ ਗੁਰੂ ਗ੍ਰੰਥ ਸਾਹਿਬ ਜੀ ਦੇ ਸਪਿਰਿਚੁਅਲੀ ਗੁਰਬਾਣੀ ਤੇ ਵੀ ਉਹ ਆਧਾਰ ਤੇ ਵੀ, ਐਂਡ ਆਲਸੋ ਇਨ ਲਾਈਫ ਉਹਨੇ ਉਹ ਲਾਈਫ ਕੱਢੀ ਆ, ਐਂਡ ਹੀ ਗੇਵ ਅਸ ਇੰਸਪੀਰੇਸ਼ਨ ਟੂ। ਬਟ ਜਦ ਤੁਸੀਂ ਸਵਾਲ ਪੁੱਛਿਆ ਸੀਗਾ, ਗੋਇੰਗ ਬੈਕ ਟੂ ਮਾਈ ਐਕਸਪੀਰੀਅੰਸ, let's start with 2014 ਜਦੋਂ ਚਿੱਠੀਆਂ ਆਈਆਂ ਸੀਗੀਆਂ ਦਰਬਾਰ ਸਾਹਿਬ ਦੇ ਅਟੈਕ। one of the biggest events for the last 35 years, collectively ਸਾਰੀ ਜਥੇਬੰਦੀਆਂ ਨੂੰ ਲਾ ਕੇ ਇਹੋ ਜਿਹਾ ਕੋਈ ਵੀ ਆਪਣਾ ਕੋਈ ਇਵੈਂਟ ਨਹੀਂ ਆਇਆ ਆਪਣੀ ਹਿਸਟਰੀ 'ਚ ਇੱਥੇ ਇੰਗਲੈਂਡ ਦੇ ਵਿੱਚ। ਜਦੋਂ ਤੋਂ ਦਰਬਾਰ ਸਾਹਿਬ ਦਾ ਅਟੈਕ ਹੋਇਆ, ਫਿਰ ਦਿੱਲੀ ਦਾ ਕਤਲੇਆਮ ਹੋਇਆ, ਉਸ ਤੋਂ ਬਾਅਦ ਆਪਾਂ ਸਾਰੇ ਨਿਊਜ਼ਪੇਪਰ ਪੜ੍ਹਿਆ ਤੇ ਇੱਕ ਨਿੱਕਾ ਜਿਹਾ ਆਰਟੀਕਲ ਆਇਆ ਸੀਗਾ ਗਾਰਡੀਅਨ ਵਿੱਚ, ਜਿਸ 'ਚ ਲਿਖਿਆ ਸੀ ਵੀ ਕਿ ਬ੍ਰਿਟਿਸ਼ ਸੀਕ੍ਰੇਟ ਸਰਵਿਸ ਨੇ ਤੇ ਗਵਰਨਮੈਂਟ ਦੀ ਇਨਵੋਲਵਮੈਂਟ ਸੀਗੀ ਦਰਬਾਰ ਸਾਹਿਬ ਦੇ ਅਟੈਕ ਵਿੱਚ ਇਨ ਪ੍ਰੋਵਾਈਡਿੰਗ ਟ੍ਰੇਨਿੰਗ। ਆਈ ਥਿੰਕ ਦੈਟ ਵਾਸ ਦ ਐਕਸਟੈਂਟ ਆਫ ਦ ਆਰਟੀਕਲ ਗਾਰਡੀਅਨ ਵਿੱਚ। ਗਾਰਡੀਅਨ ਦੀ ਇੰਨੀ ਰਿਸਪੈਕਟ ਸੀ ਤੇ ਉਸ ਟਾਈਮ ਤੇ ਕਾਫੀ ਬੰਦਿਆਂ ਨੇ ਇਗਨੋਰ ਕਰਤਾ ਉਹਨੂੰ। ਜੀ ਜੀ। ਕਿਉਂਕਿ ਸਾਡੇ ਕੋਲ ਮੀਡੀਆ ਹੈ ਨਹੀਂ ਸੀ। ਤੇ ਜਦੋਂ ਕੁਝ ਸਾਲ ਪਹਿਲਾਂ, 4 ਸਾਲ ਪਹਿਲਾਂ, ਬਿਫੋਰ 2011 ਦੀ ਗੱਲ ਆ, ਤਾਂ ਵੀ ਮੇਡ ਸਮ ਕੰਟੈਕਟਸ ਤੇ ਅਸੀਂ ਫਿਰ ਇਨਵੈਸਟੀਗੇਟ ਕਰਨ ਲੱਗੇ ਵੀ ਇਹ ਆਰਟੀਕਲ ਤਾਂ ਸੀਗਾ, ਪਿੱਛੇ ਹੋਰ ਵੀ ਉਹਦੀ ਬੁਨਿਆਦ ਹੋਣੀ ਆ, ਜਿੱਥੇ ਧੂਆਂ ਉੱਥੇ ਅੱਗ ਵੀ ਹੁੰਦੀ ਆ। ਐਂਡ ਜਗਦੀਸ਼ ਦੇ ਵਰਡ ਆ, ਜਿੱਥੇ ਧੂਆਂ ਉੱਥੇ ਅੱਗ ਵੀ ਹੁੰਦੀ ਆ। ਐਂਡ ਅਸੀਂ ਪਰਸਿਊ ਕਰਨ ਲੱਗੇ। ਇੱਕ ਮਿਲਰ ਸੀਗਾ ਨਵਾਂ, ਫਿਲ ਮਿਲਰ, ਬੜਾ ਲੈਫਟ ਵਿੰਗ ਪੋਲੀਟੀਸ਼ੀਅਨ ਕਹਿ ਲਓ, ਪਰ ਰੁਕੀ ਜਰਨਲਿਸਟ ਨਵਾਂ ਆਇਆ ਸੀਗਾ। ਉਹਨੂੰ ਅਸੀਂ ਪੇਮੈਂਟਸ ਕਰਨ ਲੱਗੇ ਤੇ ਸਾਰੀਆਂ ਪੇਮੈਂਟਸ ਜਗਦੀਸ਼ ਰਾਹੀਂ ਜਾਂਦੀਆਂ ਸੀਗੀਆਂ ਕਿ ਪਤਾ ਕਰੀਏ what the reality is। ਕਿਉਂਕਿ ਅਸੀਂ ਜਿਹੜੀ ਗਵਰਨਮੈਂਟ ਕੋਲੇ ਮਿੰਨਤਾਂ ਕਰਦੇ ਪਏ ਸਪੋਰਟ ਵਾਸਤੇ, ਉਹਦਾ ਰੂਪ ਕੀ ਸੀਗਾ, ਉਹਨਾਂ ਦਾ ਇਨਵੋਲਵਮੈਂਟ ਕੀ ਸੀਗਾ, ਉਹਦਾ ਪਿਛੋਕੜ ਕੀ ਸੀਗਾ, ਉਹਦੀ ਜਿਹੜੀ ਫਾਊਂਡੇਸ਼ਨ ਸਟੋਨ ਕਿੱਥੇ ਸੀ ਅਸਲ 'ਚ। ਅਸੀਂ ਤਾਂ ਜਾ ਕੇ ਹਰੇਕ ਸਾਲ ਉੱਥੇ ਮਿੰਨਤਾਂ ਕਰਦੇ ਸੀ ਵੀ ਸਾਨੂੰ ਕੋਈ ਇਨਸਾਫ ਮਿਲੇ, ਪਰ ਜਗਦੀਸ਼ ਸਿੰਘ ਵਾਸ ਵੈਰੀ ਕਲੀਅਰ ਔਨ ਦੈਟ। ਤਾਂ ਜਗਦੀਸ਼ ਨੂੰ ਫੋਨ ਆਇਆ ਕਿ ਉਹਦਾ ਮੈਂਡੇਟ ਬਹੁਤ ਸਿੰਪਲ ਸੀ ਫਿਲ ਮਿਲਰ ਦਾ, ਕਿ ਤੂੰ ਇੱਕ ਦੋ ਲਫ਼ਜ਼ ਲੱਭਣੇ ਆ, ਇੱਕ ਸਿੱਖ ਲਫ਼ਜ਼ ਲੱਭਣਾ, ਇੱਕ ਤਾਮਿਲ ਲੱਭਣਾ, ਕਿਉਂਕਿ ਤਾਮਿਲ ਵੀ ਨਾਲ ਇਨਵੋਲਵ ਸੀ ਸਾਡੇ ਨਾਲ। ਤਾਂ ਉਹ ਬੰਦਾ ਜਿਹੜਾ ਸੀਗਾ ਨਾ, ਉਹਨੂੰ ਇੰਨਾ ਨਹੀਂ ਪਤਾ ਸੀ ਵੀ ਸਿੱਖ ਹਿਸਟਰੀ ਕੀ ਆ, ਸਿੱਖ ਹੈ ਕੀ ਆ, ਕਿ ਸਿੱਖੀ ਦਾ ਕਨਸੈਪਟ ਕੀ ਆ। ਹੀ ਹੈਡ ਜ਼ੀਰੋ ਨੌਲੇਜ ਆਫ ਸਿੱਖਸ, ਪਰ ਉਹ ਸਾਡੇ ਤੇ ਰਿਲਾਈ ਕਰ ਰਿਹਾ ਸੀਗਾ। ਜਗਦੀਸ਼ ਨੂੰ ਫੋਨ ਆਇਆ, ਕਹਿੰਦਾ ਵੀ ਇੱਕ ਚਿੱਠੀ ਮਿਲੀ ਆ ਐਂਡ ਬਲਾ ਬਲਾ ਬਲਾ, ਉਹਦੇ 'ਚ 2 ਲਫ਼ਜ਼ ਲਿਖੇ ਹੋਏ, ਦੋਨੇ ਜੇ ਤੁਸੀਂ ਸਾਨੂੰ ਮੈਂਡੇਟ ਕੀਤੇ ਮੈਨੂੰ। ਤਾਂ ਜਗਦੀਸ਼ ਕਹਿੰਦਾ ਦੋਨੇ ਦੇ ਲੈ ਲਾ ਫੋਟੋ ਦੀ। ਕਹਿੰਦਾ ਪਰ ਡਾਕੂਮੈਂਟਸ ਕਲਾਸੀਫਾਈਡ ਹਾਲੇ ਬਾਹਰ ਨਹੀਂ ਨਿਕਲੇ ਹੋਏ, ਨਾ ਨਿਕਲ ਸਕਦੇ ਲੀਗਲੀ। ਜਗਦੀਸ਼ ਕਹਿੰਦਾ ਆਈ ਡੋਂਟ ਕੇਅਰ, ਕਹਿੰਦਾ ਇਹਦੇ 'ਚ ਵੀ ਵਾਂਟ them out, you're being paid to do the job, do the job। ਤਾਂ ਮਿਲਰ ਨੇ ਲੈ ਕੇ ਦੇ ਦਿੱਤੇ ਸਾਨੂੰ। ਐਂਡ ਜਗਦੀਸ਼ ਸੰਡੇ ਸੀਗਾ, ਮੇਰੇ ਖਿਆਲ 'ਚ ਸੈਟਰਡੇ ਮੇਰੀ ਗੱਲ ਹੋਈ ਉਹਦੇ ਨਾਲ, ਤੇ ਸੰਡੇ ਫਿਰ ਉੱਤੇ ਪ੍ਰੈਸ਼ਰ ਪਿਆ ਐਂਡ ਦੈਨ ਹੀ ਰਿਲੀਜ਼ਡ them wide openly। ਉਦੋਂ ਸਾਡੀ ਸਲਾਹ ਹੋਈ ਕਿ ਅਸੀਂ ਕਰੀਏ ਕੀ ਇਹਨਾਂ ਨਾਲ ਹੁਣ, ਵੀ ਅੱਡ ਵੱਖਰੀਆਂ ਜਥੇਬੰਦੀਆਂ ਰੌਲਾ ਪਾ ਰਹੀਆਂ ਸੀ ਵੀ ਸਾਨੂੰ ਦਿਓ, ਸਾਨੂੰ ਦਿਓ, ਇਹ ਅਸੀਂ ਕੌਮ ਦੇ ਲੀਡਰ ਆ, ਸਾਨੂੰ ਮੂਹਰੇ ਲੱਗੇ ਹੋਣੇ ਚਾਹੀਦੇ ਆ। ਮੈਨੂੰ ਪਤਾ ਕਿਉਂਕਿ PMQs ਦੇ ਵਿੱਚ ਸਵਾਲ ਪਾਇਆ ਗਿਆ ਸੀਗਾ ਵੈਨਸਡੇ
on the Monday on the Monday ਹਾਂਜੀ ਤੇ ਫਿਰ ਅਸੀਂ ਫਰਾਈਡੇ ਪ੍ਰੋਗਰਾਮ ਵੀ ਕੀਤਾ ਸੀ ਫਿਲਮ ਦੇ ਅੰਦਰ That's right. ਜਗਦੀਸ਼ ਨੂੰ ਦਿਆ ਸੀਗਾ ਪਰ ਮੈਂ ਤੁਹਾਨੂੰ ਦੱਸ ਜਿਹੜਾ ਲੀਡਿੰਗ ਅਪ ਟੂ ਇਟ ਜਿਹੜਾ ਕਿ ਆਮ ਸੰਗਤ ਨੂੰ ਨਹੀਂ ਪਤਾ ਪਬਲਿਕ ਨੂੰ ਨਹੀਂ ਪਤਾ ਨਹੀਂ ਕੀ ਬਿਲਕੁਲ ਹੋਇਆ ਨਹੀਂ ਪਤਾ ਉਹਨਾਂ ਨੂੰ ਇਹਦੇ ਪਰ ਬਾਰੇ ਉਹ ਚਿੱਠੀਆਂ ਪ੍ਰੈਸ਼ਰ ਪਿਆ ਜਗਦੀਸ਼ ਸਿੰਘ ਤੇ ਉਹਦਾ ਫੋਨ ਆਇਆ ਤੇ ਮੈਂ ਕਿਹਾ ਐਂ ਕਰ send the first email to Sikh Council UK ਤੇ ਉਸ ਤੋਂ ਬਾਅਦ ਜਿਹੜੀ ਘੰਟਾ ਬਾਅਦ ਬਾਕੀ ਸਾਰਿਆਂ ਨੂੰ ਪਾ ਦੇ ਬਲੈਂਕਟ ਜੀ, ਈਮੇਲ ਹਾਂਜੀ। ਕਿਸੇ ਵੀ ਜਥੇਬੰਦੀ ਨੂੰ ਕਿਸੇ ਵੀ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਨਾਲ ਛੱਡੀ ਐਂਡ ਦੈਨ ਜਦੋਂ ਟੀਵੀ ਤੇ ਬਹਿ ਕੇ ਆਪਣੀ ਲੀਡਰਸ਼ਿਪ ਗੱਲਾਂ ਕਰਨ ਲੱਗੇ ਤਾਂ ਮੈਨੂੰ ਫੀਲ ਹੋਇਆ ਵੀ ਇਹਦੇ ਚ ਥੋੜਾ ਇੰਜਸਟਿਸ ਹੋ ਰਿਹਾ ਜੀ ਵੀ ਜਿਹੜਾ ਮਾਸਟਰਮਾਈਂਡ ਸੀ ਪਿੱਛੇ ਬੰਦਾ ਉਹਦਾ ਇੱਕ ਵੀ ਮੈਂਸ਼ਨ ਨਹੀਂ ਹੋਇਆ ਤਾਂ ਮੈਨੂੰ ਕਈ ਵਾਰੀ ਮੇਰੀ ਗੱਲ ਵੀ ਹੋਈ ਜਗਦੀਸ਼ ਨਾਲ ਮੈਂ ਕਿਹਾ ਜਗਦੀਸ਼ I think you need to speak out. ਪਰ ਜਗਦੀਸ਼ ਹੈਗਾ ਵੀ ਇਦਾਂ ਦਾ ਇਨਸਾਨ ਸੀਗਾ ਜਿਹੜਾ ਇਹਦੀ ਬਹੁਤ ਬੱਲੇ ਬੱਲੇ Well, although did not it. that's he where was interested in these Yeah. things. Yeah, well, that's why they contacted me, and then we did that. That's program. right, you did that program. And you know, it's on record now. ਤੁਸੀਂ ਦੇਖ ਹੁਣ ਸਕਦੇ ਪੱਕਾ ਪਤਾ ਹੈ ਪਰ ਚਲੋ ਦਲ ਆਪਾਂ ਤੁਹਾਡੇ ਚਲੋ ਹਾਂ ਜੀ ਹਾਂਜੀ ਵੀ ਦਲ ਸਿੰਘ ਜੀ ਮੈਂ ਤੁਹਾਡੇ ਵੱਲ ਆਉਂਦੀ ਹਾਂ ਤਾਂ ਤੁਸੀਂ ਦੱਸੋ ਝਲਕੀਆਂ ਥੋੜ੍ਹੀਆਂ ਜਗਦੀਸ਼ ਸਿੰਘ ਦੀਆਂ ਤੁਹਾਡੇ ਕੀ ਹੈ ਮਨ ਜਿੱਦਾਂ ਮਨ ਵਿੱਚ ਮੈਮਰੀਜ਼ ਉਹਨਾਂ ਦੀਆਂ ਪਹਿਲਾਂ ਜਦੋਂ ਇਹ ਛੋਟਾ ਜਿਹਾ ਸੀਗਾ ਇਹਦਾ ਡੈਡੀ ਸੀ ਸ਼੍ਰੋਮਣੀ ਅਕਾਲੀ ਦਲ ਵਿੱਚ ਜੀ ਹਾਂ ਢਿੱਲੋਂ ਸਾਹਿਬ ਤਾਂ ਅਸੀਂ ਜਾਣੀ ਕਿ ਅਕਾਲੀ ਦਲ ਦੇ ਨਾਲ ਲਿੰਕ ਰੱਖਦੇ ਹੁੰਦੇ ਸੀ ਜਿਹੜਾ ਯੂਕੇ ਦਾ ਸੀ ਚੌਹਾਨ ਹੋਣੀ ਸੀਗੇ ਸਾਰੇ ਬਾਕੀ ਵੀ ਸੀ ਜਾਣੀ ਕਿ ਇਹ ਜਾਣੀ ਕਿ ਉਦੋਂ ਛੋਟਾ ਜਿਹਾ ਹੁੰਦਾ ਸੀਗਾ ਹਾਂਜੀ ਤਾਂ ਮੈਂ ਵੀ ਉਦੋਂ ਛੋਟਾ ਸੀ ਅਸੀਂ ਵੀ ਉਦੋਂ ਛੋਟੇ ਤੁਸੀਂ ਕਿੰਨੀ ਕੁ ਦੀ ਉਮਰ ਦੀ ਗੱਲ ਕਰਦੇ ਇੱਥੇ before 84 ਤੋਂ ਪਹਿਲਾਂ ਦੀ ਗੱਲ ਹਾਂਜੀ ਹਾਂਜੀ ਤਾਂ ਉਸ ਵੇਲੇ ਤਾਂ ਇਹ ਕਾਫੀ ਉਦੋਂ ਵੀ ਜਾਣੀ ਕਿ ਇਦਾਂ ਸੀ ਇਹਦਾ ਡੈਡ ਵੀ ਇਦਾਂ ਦਾ ਹੀ ਸੀ ਹਾਂਜੀ ਉਹ ਹੀ ਵਾਸ ਇਨਵੋਲਵ ਪਰ ਉਹਨਾਂ ਦਾ ਇਨਫਲੂਐਂਸ ਵੀ ਉਹਨਾਂ ਤੇ ਜਿਹਦਾ ਹੋ ਗਈ ਸੀਗੀ ਜਗਦੀਸ਼ ਸਿੰਘ ਉਹਨਾਂ ਤੇ ਹਾਂਜੀ military background wasn't it ਇਹ ਨਾਲੇ ਗੱਲ ਤਾਂ ਵਿੱਚ ਉਹਦਾ ਬੈਕਗ੍ਰਾਉਂਡ ਜਿਹੜਾ ਹੈਗਾ ਆ ਇਹ ਸਰਦਾਰ ਬਗੇਲ ਸਿੰਘ ਜਿਹੜਾ ਆਪਣੇ ਜਥੇਦਾਰ ਸੀ ਘੋੜਾ ਸਿੰਘ ਮਿਸਲ ਦਾ ਬਿਲਕੁਲ ਇਹ ਉਹਨਾਂ ਦੇ ਪਰਿਵਾਰਾਂ ਚੋਂ ਇਹ ਪਰਿਵਾਰ ਆ ਜਾਰੂ ਪਰਿਵਾਰ ਸੀ ਸ਼ੁਰੂ ਤੋਂ। ਹਾਂਜੀ ਤਾਂ ਇਹ ਜਾਣੀ ਕਿ ਕੋਈ ਇੰਨਾ ਰਿਸਰਚ ਨਹੀਂ ਕਰਦਾ ਤਾਂ ਉਹ ਜਾਣੀ ਕਿ ਜਿਹੜਾ ਜਾਣੀ ਕਿ ਸਪਿਰਿਟ ਇਹਨਾਂ ਦੇ ਫੋਰ ਫਾਦਰਸ ਇਦਾਂ ਹੀ ਇਹਨਾਂ ਵਿੱਚ ਸੀ ਤਾਂ ਉਹਨੂੰ ਕਦੇ ਉਹਨਾਂ ਦੇ ਮੈਂ ਦੇਖਿਆ ਨਾ ਜਗਦੀਸ਼ ਸਿੰਘ ਜੀ ਜਦੋਂ ਬੋਲਦੇ ਸੀ ਕਿਤੇ ਵੀ ਜਾਂਦੇ ਸੀਗੇ ਇਨ ਜਿੱਦਾਂ ਪਲੇਸ ਜਿੱਦਾਂ ਪਾਰਲੀਮੈਂਟ ਕਾ ਹੋਰ ਪਲੇਸਿਸ ਕਹਿ ਲਓ ਜਿੱਦਾਂ ਵੀ ਵੱਡੇ ਉਹਨਾਂ ਨੇ ਕਦੇ ਨਹੀਂ ਨੋਟਸ ਰੱਖੇ ਸੀ ਲਾਗੇ ਕੁਦਰਤੀ ਜਿੱਦਾਂ ਨਹੀਂ ਇਹ ਵਾਸ ਨੈਚੁਰਲ ਕਾਫੀ ਲਰਨਿੰਗ ਬਹੁਤ ਸੀ ਉਹਦੀ ਜੇ ਸੋਚਿਆ ਜਾਵੇ ਜਾਣੀ ਕਿ ਇਹਨਾਂ ਦੇ ਨਾਲ ਕੇਸਰੀ ਲਹਿਰ ਵਿੱਚ ਸੀ ਹਾਂਜੀ ਸਾਡੇ ਨਾਲ ਸ਼ੇਰੇ ਪੰਜਾਬ ਵਿੱਚ ਵੀ ਸੀ ਹਾਂਜੀ ਹੋਰ ਕਈ ਐਸੋਸੀਏਸ਼ਨਾਂ ਦੇ ਨਾਲ ਸੀ ਕਈਆਂ ਐਸੋਸੀਏਸ਼ਨਾਂ ਦੇ ਨਾਲ ਫਿਰ ਮੈਨੂੰ ਖਿੱਚਦਾ ਹੁੰਦਾ ਕਿ ਆਪਾਂ ਉੱਥੇ ਜਾਣਾ ਜਦੋਂ ਕਾਊਂਟਰੀ ਆਪਣੇ ਜਾਣੀ ਕਿ ਉਹ ਰਹਿੰਦਾ ਸੀ ਸਲੋ ਉੱਥੇ ਪ੍ਰੋਗਰਾਮ ਕਰਨੇ ਆ ਈਸਟ ਲੰਡਨ ਵਿੱਚ ਜਾਣਾ ਤਾਂ ਹਰੇਕ ਪਾਸੇ ਜਿੱਥੇ ਵੀ ਕੋਈ ਜਾਣੀ ਕਿ ਕੰਮ ਸੀ ਤਾਂ ਇਹ ਮੋਰੇ ਹੁੰਦਾ ਸੀਗਾ ਵੀ ਜਾਣਾ ਹੀ ਜਾਣਾ ਆ ਤਾਂ ਸਾਡੇ ਐਸੋਸੀਏਸ਼ਨ ਨੂੰ ਬੜਾ ਲਾਸ ਹੋਇਆ ਕਰਕੇ ਕਈ ਕੰਮ ਜਾਣੀ ਕਿ ਜਿਹੜੇ ਇਹ ਕਰਦੇ ਸੀਗੇ ਉਹ ਜਾਣੀ ਕਿ ਸਾਡੇ ਐਸੋਸੀਏਸ਼ਨ ਦੀ ਕਾਫੀ ਸਕਸੈਸ ਸਟੋਰੀ ਆ ਤਾਂ ਸਾਨੂੰ ਜਾਣੀ ਕਿ ਕਾਫੀ ਇਹਦਾ ਲਾਸ ਆ ਓਕੇ ਮੈਂ ਹਨਾ ਤੋਂ ਚਾਹੁੰਦਾ ਕਿਉਂਕਿ ਆਪਾਂ ਭੈਣ ਜੀ ਤੁਹਾਡੇ ਕੋਲ ਵੀ ਆਉਂਗੇ ਤਾਂ ਰਵੀ ਕੋਲ ਵੀ ਆਉਂਗੇ ਪਰ ਉਸ ਤੋਂ ਪਹਿਲਾਂ ਇੱਕ ਪੋਇਮ ਜਿਹੜਾ ਇੱਕ ਸਾਡਾ ਵੀਰ ਆ ਉਹਦਾ ਮੈਨੂੰ ਹੁਣ ਨਾਂ ਚੇਤਾ ਭੁੱਲ ਗਿਆ ਮੈਨੂੰ ਹੁਣੀ ਚੇਤਾ ਆ ਜਾਊਗਾ ਐਨੀਵੇ ਉਹ ਹਾਂਜੀ ਸੋ ਉਹ ਨਾ ਇੱਕ ਵੀਰ ਨੇ ਪੋਇਮ ਲਿਖਿਆ ਜਿਹੜਾ ਕਿ ਅਸੀਂ ਦਿਖਾਉਂਦੇ ਹਾਂ ਸਲਾਉਤ ਤੋਂ ਹੋਏਗਾ ਨੌਜਵਾਨ ਤੇ ਤੁਸੀਂ ਪੋਇਮ ਦੇਖੋ ਉਹਦੇ ਵਿੱਚੋਂ ਕਾਫੀ ਉਹਨਾਂ ਨੇ ਆ ਸਾਰੀ ਚੀਜ਼ਾਂ ਜਿਹੜੀਆਂ ਕੈਪਚਰ ਕੀਤੀਆਂ ਆਓ ਜੀ ਆਪਾਂ ਉਹਨਾਂ ਦਾ ਪੋਇਮ ਸੁਣਦੇ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ I'd like to share a few verses of a poem that I had written recently in memory of Bhai Jagdeesh Singh, which I'd like to share with you all. This is my humble offering to a man who was truly alive. Jagdeesh Singh, a man of purpose, morals, ethics and pride. 51 years he journeyed this earth in bodily form. His vision, objectives and his foresight were truly outside the norm. A Panthic man and an activist who had always lived without any fear. His love for nature, animals and the environment were always so dear. When called upon to speak the truth, he would demonstrate valor and dare. Blunt and direct with his words, but he equally demonstrated deep love and care. Standing up for the rights of others, no matter what the cause.
His grit and determination are worthy of gratitude and applause. Despite his limited backing, any acknowledgement and given support, he always remained steadfast and showed no compromise or hidden flaws. His tireless efforts were never in search of any praise. His passion, energy and enthusiasm truly left us all in amaze. Exposing the truth was always his main objective and his mission. For the Panth and for the minorities, he always had time and vision. He had no attachment or desire for worldly comforts or pleasures. A walk through nature or listening to birds singing, this was his true comfort and treasure. Good veggie food, his love for dogs, and to relax in his garden. To uphold the truth at any cost, he was staunch and he gave no pardon. An encounter with Jagdeesh had always created a spark. His vibrant energy and his persona would truly leave a unique stamp and mark. Long walks, cycling, or simply just sitting under a tree, Jagdeesh Singh was content, at peace, and always carefree. Waheguru Ji Ka Khalsa, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੀ ਨਿਰਮਲ ਸਿੰਘ, ਇੱਕ ਨੌਜਵਾਨ ਸਲਾਉ ਤੋਂ, ਜਿਨ੍ਹਾਂ ਨੇ ਬਹੁਤ ਇੱਕ ਛੋਟੇ ਪੋਇਮ ਦੇ ਵਿੱਚ ਬਹੁਤ ਕੁਝ ਕਹਿਤਾ। ਮੈਨੂੰ ਉਹਨਾਂ ਦੇ ਇੱਕ ਦੋ ਚੀਜ਼ਾਂ ਮੇਰੇ ਮਨ ਚ ਆਈਆਂ, ਕਿਉਂਕਿ ਇੱਕ ਤਾਂ ਉਹਨਾਂ ਦੀ ਐਨੀਮਲ ਰਾਈਟਸ ਵਾਸਤੇ ਵੀ ਬਹੁਤ ਐਕਟਿਵ ਸੀਗੇ ਔਰ ਇਨਵਾਇਰਨਮੈਂਟ ਵਾਸਤੇ। ਮੈਨੂੰ ਅਸਲ ਵਿੱਚ ਆਈ ਗਾਟ ਇਨਵੋਲਵ ਵਿਦ ਜਗਦੀਸ਼ about 20 years ago when he was doing work on environmentalism, and ਉਦੋਂ ਅਸੀਂ ਵਾਰਿਕ ਯੂਨੀਵਰਸਿਟੀ ਦੇ ਵਿੱਚ ਇਹਨਾਂ ਨੂੰ ਬੁਲਾਇਆ ਵੀ ਸੀਗਾ, ਅਸੀਂ ਇੱਕ ਸੈਮੀਨਾਰ ਕੀਤਾ ਜੀ ਸ਼ੇਤਨ ਚਿੱਤੌਣਾ, ਤੇ that was like the first environmentalist conference on Sikhs in the UK, and Jagdeesh single-handedly was doing this work. I mean, now everybody's talking about the environment. So again, he was just firing on so many different fronts. It was just breathtaking. Ravi, what would you like to share about Jagdeesh Singh ji? As colleagues have said as well, he was a remarkable individual, soft-spoken man, but he carried so much power behind him. He had an energy and dynamism behind him. So when you had a conversation about many political topics, and he would often ring me, I knew the next day he would have written an article about it. And he was that type of individual. He didn't just talk and not do anything. So he was an activist. He wasn't just talk. It was the walk. He did. Yeah. He walked the walk, but he didn't look for any of the fame that came with it. No. Oh no. He wasn't he didn't need that. He didn't need that. He didn't have He an wasn't ego. interested in that. He wasn't. He was interested in change, and our paths crossed when I was fighting and leading on the caste discrimination equality campaign here in the UK, and we had opposition from some of the Hindu organisations, the Sikh organisations, and Jagdeesh came into the campaign, and he was very vocal in supporting the legislation, and he criticised a number of the Sikh organisations. He was a rare voice, dare say maybe the single one in the UK that was consistently for the legislation and for the rights of minorities in Punjab and India as well, to the extent that he started adopting the word Dalit as his you're right, because surname as well. ਉਹਦਾ ਲਾਸਟ ਜਿੱਦਾਂ ਕਹਿੰਦੇ ਆ ਜਗਦੀਸ਼ ਸਿੰਘ ਸੀ, ਤੇ ਉਹਦਾ ਲਾਸਟ ਜਿਹੜਾ ਗੋਤ ਹੀ took that off, ਕਹਿੰਦਾ ਜੱਟ ਨਹੀਂ ਹੈਗਾ, ਕਹਿੰਦਾ ਮੈਂ ਦਲਿਤ ਆ। He did, because he saw himself very much, a man of the people, and a common individual, and he saw everybody as a human being, and so he was very much, for the legislation, and he was critic of people that opposed it as well. And we had many conversations over the years, and totally agree. He was a big fan of the environment. He was an ecologist as well, a big lover of animals as well, and a number of occasions. I mean, he approached me, and he was fighting for the rights of people being deported, where he needed support and statements as well. And he was working in the field of immigration law as well. He was, and on at least 3 separate occasions, he approached me for assistance, which we provided. So quietly, he was always, working for the downtrodden and people who didn't have anybody behind them. And he was always that person you would want in your corner, really. And that was the beauty about him, actually, and the fact that he's gone now, that you realise he was a rare voice. Welcome. We will in the second half, we will pick up some of the legacies that he's left us. But just before that, ਭੈਣ ਜੀ ਬਲਵਿੰਦਰ ਕੌਰ, ਤੁਹਾਨੂੰ ਆਪਾਂ ਲਿਆਉਣਾ, ਕਿਉਂਕਿ 2 ਮਿੰਟ ਆਪਾਂ ਬ੍ਰੇਕ ਵੱਲ ਜਾਣਾ। 2 ਮਿੰਟਾਂ ਵਿੱਚ ਤੁਸੀਂ ਆਪਣੇ ਵੀ ਕੁਝ ਰਿਫਲੈਕਸ਼ਨਸ ਭਾਈ ਜਗਦੀਸ਼ ਸਿੰਘ ਦੇ ਬਾਰੇ
ਔਰ ਜਿਹੜੇ ਵੂਮਨਸ ਰਾਈਟਸ ਦੇ ਵਿੱਚ ਵੀ ਉਹਨਾਂ ਦੇ ਬਹੁਤ ਐਕਟਿਵ ਸੀਗੇ। ਹਾਂਜੀ, ਉਹ ਇਹੀ ਮੈਂ ਗੱਲ ਕਹਿਣੀ ਚਾਹੁੰਦੀ ਸੀਗੀ ਕਿ ਆਪਾਂ ਸਾਰਿਆਂ ਦੇ ਐਕਸਪੀਰੀਅੰਸ ਜਗਦੀਸ਼ ਸਿੰਘ ਦੇ ਨਾਲ ਡਿਫਰੈਂਟ ਐਕਸਪੀਰੀਅੰਸ ਆ। ਸਾਡਾ ਐਕਸਪੀਰੀਅੰਸ ਸਿੱਖ ਵਿਮਨਸ ਅਲਾਇੰਸ ਦਾ ਔਰਤਾਂ ਦੇ ਪੱਖ ਵੱਲੋਂ ਸੀਗਾ। ਪਹਿਲਾਂ ਤਾਂ ਉਹ ਸਾਨੂੰ ਮਿਲੇ ਸੀ ਮੈਟਰੋਪੋਲੀਟਨ ਪੁਲਿਸ ਸਿੱਖ ਐਸੋਸੀਏਸ਼ਨ ਦੀ ਕਾਨਫਰੰਸ ਵਿੱਚ, ਜਦੋਂ ਉਹਨਾਂ ਨੇ ਆ ਕੇ ਸਾਨੂੰ ਦੱਸਿਆ ਸੀ ਕਿੱਦਾਂ ਉਹਨਾਂ ਨੇ ਆਪਣੀ ਭੈਣ ਸਰਜੀਤ ਕੌਰ ਅਟਵਾਲ ਲਈ ਜਸਟਿਸ ਲਿਆ ਹੈ ਨਾ। ਉਸ ਤੋਂ ਬਾਅਦ ਉਹ ਸਾਡੇ ਬੜੇ ਹੀ ਸਾਥੀ ਬਣ ਗਏ। ਕੋਈ ਵੀ ਕਿਸੇ ਔਰਤ ਦਾ ਪ੍ਰੋਬਲਮ ਹੁੰਦਾ ਸੀ ਇਹ ਪਹਿਲਾਂ ਹੀ ਚੱਕ ਲੈਂਦੇ ਸੀ ਉਹਨਾਂ ਦਾ ਕੇਸ, ਕੋਈ ਲਾਇਰ ਸੀਗੇ ਹੈ ਨਾ। ਤੇ ਆਪਣੀ ਭੈਣ ਦੀ ਨਾਮ ਯਾਦ ਦੇ ਵਿੱਚ ਇਹਨਾਂ ਨੂੰ ਔਰਤਾਂ ਦੇ ਨਾਲ ਵੀ ਬਹੁਤ ਹੀ ਹਮਦਰਦੀ ਸੀਗੀ। ਜਦੋਂ ਵੀ ਕੋਈ ਕੇਸ ਆਉਂਦਾ ਸੀ ਮੈਨੂੰ ਵੀ ਕਰ ਲੈਂਦੇ ਸੀ, ਫਿਰ ਮੇਰੇ ਨਾਲ ਸਲਾਹ ਕਰਦੇ ਸੀ ਕਿ ਆਹ ਬੀਬੀ ਦਾ ਕੇਸ ਆਪਾਂ ਕਿੱਦਾਂ ਉਹਨੂੰ ਹੈਂਡਲ ਕਰੀਏ। ਤੇ ਅਸੀਂ ਦੋਨੋਂ ਇਕੱਠੇ ਹੱਸਦੇ ਹੁੰਦੇ ਸੀਗੇ ਕਿ ਅਸੀਂ ਤੂੰ ਵੀ, ਉਹ ਕਹਿੰਦਾ ਸੀ ਮੈਂ ਵੀ ਕਵਨਸਿੰਗ ਤੋਂ ਤੇ ਮੈਂ ਕਹਿੰਦੀ ਸੀ ਮੈਂ ਵੀ ਕਵਨਸਿੰਗ ਤੋਂ, ਅਸੀਂ ਹੱਸਣਾ। ਤੇ ਪਰ ਉਹ ਉਮਰ ਵਿੱਚ ਮੇਰੇ ਬੇਟੇ ਦੇ ਹਾਣ ਦਾ ਸੀਗਾ। ਤੇ ਪਰ ਕਈ ਵਾਰੀ ਮੈਨੂੰ ਹੱਸਣਾ, ਤੂੰ ਬਹੁਤ ਐਂਗਰੀ ਯੰਗ ਮੈਨ ਆ, ਆਪਣੀ ਸਿਹਤ ਦਾ ਵੀ ਖਿਆਲ ਰੱਖਿਆ ਕਰ ਜਗਦੀਸ਼ ਸਿੰਘ। ਤੇ ਮੈਂ ਕਹੂੰਗੀ ਇੰਨੀ ਛੋਟੀ ਉਮਰ ਦੇ ਵਿੱਚ ਜਿਹੜੇ ਉਹਨਾਂ ਨੇ ਕੰਮ ਕਰਕੇ ਦਿਖਾਏ ਉਹਦਾ ਹੀਰਾ ਆਪਾਂ ਨੂੰ ਕਦੀ। ਭੈਣ ਜੀ ਆਪਾਂ ਹੁਣ ਬ੍ਰੇਕ ਵੱਲ ਜਾਣਾ, ਆਪਾਂ ਬ੍ਰੇਕ ਤੋਂ ਬਾਅਦ we'll pick it up after the break। ਸੋ ਬ੍ਰੇਕ ਤੋਂ ਬਾਅਦ ਅਸੀਂ ਜੁੜਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Welcome back to a very special dedication to Bhai Jagdeesh Singh, who sadly left us just a few weeks ago. He suffered from initially he suffered from a stroke, and then after about 2, 3, 6, 7 weeks, I think, both about he had a heart attack, and that was it. As I said, ਜਦੋਂ ਆਪਾਂ ਗੱਲ ਕਹੀ, his reach was so far and wide. I mean, ਜਿੱਥੇ ਉਹ women's issues ਦੇ ਵਿੱਚ ਇਨਵੋਲਵ ਸੀਗੇ, ਆਪਣੀ ਉਹਦੀ ਸਿਸਟਰ ਸਰਜੀਤ ਅਟਵਾਲ ਦੇ ਕੇਸ ਵਿੱਚ ਵੀ ਬਹੁਤ ਉਹਨਾਂ ਨੇ ਸਿੰਗਲ ਹੈਂਡਡਲੀ ਇਨਸਾਫ ਲਿਆ। ਸ਼ੇਰੇ ਪੰਜਾਬ ਗਰੁੱਪ ਦੇ ਨਾਲ ਵੀ ਪੋਲੀਟੀਕਲ ਸਾਈਡ ਤੇ ਕਈ ਪੱਖਾਂ ਤੋਂ ਤਾਂ ਜਿਹੜੇ ਇੰਟੈਲੈਕਚੁਅਲ ਲੈਵਲ ਤੇ ਵੀ ਉਹਨਾਂ ਦੀ ਕਾਫੀ ਰਿਸਪੈਕਟ ਸੀ। ਸਾਡੇ ਕੋਲ ਇੱਕ ਭਾਈ ਪ੍ਰੋਫੈਸਰ ਪ੍ਰੀਤਮ ਸਿੰਘ ਮੇਰੇ ਸਾਡੇ ਵੀਰ ਜਿਹੜੇ ਕਿ ਪ੍ਰੋਗਰਾਮ ਵੀ ਅਟੈਂਡ ਕੀਤੇ ਆਕਸਫੋਰਡ ਯੂਨੀਵਰਸਿਟੀ ਤੋਂ, ਉਹਨਾਂ ਨੇ ਵੀ ਇੱਕ ਸਾਨੂੰ ਸੁਨੇਹਾ ਭਾਈ ਜਗਦੀਸ਼ ਸਿੰਘ ਦੇ ਬਾਰੇ ਦਿੱਤਾ, ਕਿਉਂਕਿ ਗ੍ਰੀਨ ਪਾਰਟੀ ਦੇ ਵਿੱਚ ਹੀ ਵਾਸ ਐਕਟਿਵ ਐਸ ਵੈਲ। ਸੋ ਆਓ ਪ੍ਰੋਫੈਸਰ ਪ੍ਰੀਤਮ ਸਿੰਘ ਦਾ ਵੀ ਸੁਣਦੇ ਹਾਂ। ਮੈਂ ਜਗਦੀਸ਼ ਸਿੰਘ ਹੋਰਾਂ ਨੂੰ ਸ਼ਰਧਾਂਜਲੀ ਪੇਸ਼ ਕਰਨ ਲਈ ਸਿਰਫ ਇਹ ਕਹਿਣਾ ਚਾਹਾਂਗਾ ਕਿ ਉਹ ਆਪਣੀ ਕਮਿਊਨਿਟੀ ਦੇ ਵਿੱਚੋਂ ਇੱਕ ਉਹਨਾਂ ਖਾਸ ਵਿਅਕਤੀਆਂ ਵਿੱਚੋਂ ਸੀ ਜਿਹੜੇ ਕਿ ਇਕੋਲੋਜੀਕਲ ਇਸ਼ੂਜ਼ ਸਾਡੀ ਹਿਊਮੈਨਿਟੀ ਦੇ ਇਸ ਦੌਰ ਦੀ ਇੰਪੋਰਟੈਂਸ ਨੂੰ ਸਮਝਦੇ ਸਨ ਕਿ ਜੋ ਇਕੋਲੋਜੀਕਲ ਡਿਸਟਰਕਸ਼ਨ ਹੋ ਰਹੀ ਹੈ ਉਹਦਾ ਪੂੰਜੀਵਾਦ ਨਾਲ ਕੀ ਸੰਬੰਧ ਹੈ। ਜਗਦੀਸ਼ ਉਹਨਾਂ ਖਾਸ ਵਿਅਕਤੀਆਂ ਵਿੱਚੋਂ ਸੀ ਜਿਹਨੂੰ ਇਸ ਗੱਲ ਦੀ ਇੰਪੋਰਟੈਂਸ ਦੀ ਸਮਝ ਸੀ। ਇਸੇ ਕਰਕੇ ਇਨਵਾਇਰਮੈਂਟਲ ਮੂਵਮੈਂਟ ਦੇ ਵਿੱਚ, ਗ੍ਰੀਨ ਪਾਰਟੀ ਦੇ ਵਿੱਚ ਤੇ ਜ਼ਿਆਦਾ ਗ੍ਰੀਨ ਪੋਲੀਟਿਕਸ ਔਰ ਗ੍ਰੀਨ ਮੂਵਮੈਂਟ ਦੇ ਵਿੱਚ ਉਹਦੀ ਬੜੀ ਇੱਜ਼ਤ ਕੀਤੀ ਜਾਂਦੀ ਸੀ। ਔਰ ਦੂਸਰਾ ਇਹ ਹੈ ਕਿ ਜਗਦੀਸ਼ ਇਸ ਗੱਲ ਨੂੰ ਵੀ ਸਮਝਦਾ ਸੀ ਕਿ ਹਿਊਮਨ ਰਾਈਟਸ ਇਸ਼ੂ ਵੀ ਇਨਵਾਇਰਮੈਂਟਲ ਡਿਸਟਰਕਸ਼ਨ ਨਾਲ ਜੁੜੇ ਹੋਏ ਨੇ, ਕਿ ਜਿੱਥੇ ਇਨਵਾਇਰਮੈਂਟਲ ਡਿਸਟਰਕਸ਼ਨ ਹੁੰਦੇ ਆ ਉੱਥੇ ਹਿਊਮਨ ਰਾਈਟਸ ਵਾਇਲੇਸ਼ਨਸ ਵੀ ਹੁੰਦੀਆਂ। ਔਰ ਮੈਨੂੰ ਲੱਗਦਾ ਹੈ ਕਿ ਜਗਦੀਸ਼ ਦੇ ਚਲੇ ਜਾਣ ਨਾਲ ਇਨਵਾਇਰਮੈਂਟਲ ਮੂਵਮੈਂਟ ਨੂੰ, ਗ੍ਰੀਨ ਪੋਲੀਟਿਕਸ ਨੂੰ ਔਰ ਹਿਊਮਨ ਰਾਈਟਸ ਮੂਵਮੈਂਟ ਨੂੰ ਇੱਕ ਬਹੁਤ ਵੱਡਾ ਘਾਟਾ ਪਿਆ ਹੈ ਕਿ ਸਾਡੀ ਕਮਿਊਨਿਟੀ ਦੇ ਵਿੱਚ ਇਹੋ ਜਿਹਾ ਇੱਕ ਹੀਰਾ ਇੱਥੋਂ ਚਲਾ ਗਿਆ। ਔਰ ਮੈਂ ਆਪਣੇ ਵੱਲੋਂ ਉਹਨਾਂ ਦੇ ਸਾਰੇ ਦੋਸਤਾਂ ਮਿੱਤਰਾਂ ਨੂੰ, ਸਾਥੀਆਂ ਨੂੰ, ਕਾਮਰੇਡਸ ਨੂੰ, ਫੈਮਿਲੀ ਨੂੰ ਆਪਣੇ ਵੱਲੋਂ ਸ਼ਰਧਾਂਜਲੀ ਪੇਸ਼ ਕਰਦਾ ਔਰ ਉਹਨਾਂ ਦੇ ਦੁੱਖ ਦੇ ਵਿੱਚ ਸ਼ਾਮਲ ਹੋਣਾ। ਉਹਦੀ ਯਾਦ ਹਮੇਸ਼ਾ ਰਹੇਗੀ ਉਹਨਾਂ ਲਹਿਰਾਂ ਦੇ ਵਿੱਚ ਜਿਨ੍ਹਾਂ ਵਿੱਚ ਉਹਨੇ ਪਾਰਟਿਸਿਪੇਟ ਕੀਤਾ। ਧੰਨਵਾਦ ਪ੍ਰੋਫੈਸਰ ਪ੍ਰੀਤਮ ਸਿੰਘ ਦਾ, ਜਿਨ੍ਹਾਂ ਨੇ ਬਹੁਤ ਸੰਖੇਪ ਦੇ ਵਿੱਚ ਬਹੁਤ ਕੁਝ ਕਹਿ ਦਿੱਤਾ। ਔਰ ਐਸੇ ਵਿਅਕਤੀ ਤੋਂ ਇਦਾਂ ਦੀ ਸ਼ਰਧਾਂਜਲੀ ਮਿਲਣੀ ਕੋਈ ਛੋਟੀ ਗੱਲ ਨਹੀਂ ਹੈਗੀ। ਸੋ ਗ੍ਰੀਨ ਪਾਰਟੀ ਦੀ ਗੱਲ ਕੀਤੀ ਸੀਗੀ, ਭਾਈ ਜਗਦੀਸ਼ ਸਿੰਘ ਖੁਦ ਹੀ ਸਟੂਡ ਫॉर द ਗ੍ਰੀਨ ਪਾਰਟੀ ਇਨ ਸਲਾਬ ਫਰਸਟ ਟਾਈਮ, ਐਂਡ ਹੀ ਵਾਸ ਵੈਰੀ ਐਕਟਿਵ ਔਨ ਗ੍ਰੀਨ ਇਸ਼ੂਜ਼। ਐਂਡ ਪੋਲੀਟਿਕਸ ਦੇ ਵਿੱਚ ਇਨਵੋਲਵ ਸੀਗਾ, ਇੱਕ ਦੋ ਵਾਰੀ ਪਾਰਲੀਮੈਂਟਰੀ ਇਲੈਕਸ਼ਨ ਦੇ ਵਿੱਚ ਵੀ ਖੜਾ ਹੋਇਆ ਸੀਗਾ। ਚਲੋ ਜਿੱਤਿਆ ਨਹੀਂ, ਪਰ ਹੀ at least he was engaged। And we've got somebody else now, Sardool Singh Marwa, ਜੋ ਕਿ ਆਪ ਖੁਦ ਲੇਬਰ ਪਾਰਟੀ ਦੇ ਵਿੱਚ ਬਹੁਤ ਚਿਰ ਦੇ ਐਕਟਿਵ, ਹੀ ਇਜ਼ ਅ ਬ੍ਰੌਡਕਾਸਟਰ ਐਂਡ ਸਿੱਖ ਕਮਿਊਨਿਟੀ ਲੀਡਰ। ਸਰਦੂਲ ਜੀ ਧੰਨਵਾਦ ਤੁਹਾਡਾ, ਤੁਸੀਂ ਨਾਲ ਜੁੜੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਖਾਲਸਾ, ਵਾਹਿਗੁਰੂ ਕੀ ਫਤਿਹ। ਗੁਰਨਾਮ ਸਿੰਘ ਜੀ, ਮਨਜੀਤ ਜੀ, ਧੰਨਵਾਦ। ਔਰ ਤੁਸੀਂ ਵੀ ਜਗਦੀਸ਼ ਸਿੰਘ ਦੇ ਬਾਰੇ ਤੁਸੀਂ ਆਪ ਕਿਹਾ ਸੀ, ਮੈਂ ਵੀ ਕੁਝ ਸ਼ੇਅਰ ਕਰਨੇ 2 ਮਿੰਟਾਂ ਦੇ ਵਿੱਚ, ਤੁਸੀਂ ਆਪਣੀ ਵੀ ਮੈਮਰੀ ਸ਼ੇਅਰ ਕਰੋ ਜੀ। ਉਹਨਾਂ ਦੀ ਜਿਹੜੀ ਆਪਣੀ ਉਹਨਾਂ ਨੇ ਨੈਸ਼ਨਲ ਲਿਬਰਲ ਪਾਰਟੀ ਬਣਾਈ ਸੀਗੀ, ਉਹਨੂੰ ਜਦੋਂ ਲਾਂਚ ਕੀਤਾ ਤੇ
ਉਸ ਵੇਲੇ ਸਿੱਖ ਚੈਨਲ ਦੇ ਉੱਪਰ ਉਹਨਾਂ ਦੇ ਨਾਲ ਅਵਤਾਰ ਸਿੰਘ ਜੀ ਸਾਡੇ ਸਟੂਡੀਓ ਦੇ ਵਿੱਚ ਬੈਠੇ ਨੇ ਤੇ ਉਸ ਵੇਲੇ ਇਹ ਬਹੁਤ 2-3 ਪ੍ਰੋਗਰਾਮ ਕੀਤੇ ਸੀ ਤੇ ਵੈਸੇ ਵੀ ਕਦੀ ਉਹਨਾਂ ਦੇ ਨਾਲ ਫੋਨ ਦੇ ਉੱਤੇ ਗੱਲ ਹੁੰਦੀ ਰਹਿੰਦੀ ਸੀ। ਹੀ ਵਾਸ ਇਫ ਯੂ ਲਾਈਕ ਕੋਈ ਵੀ ਜਿਹੜਾ ਟੌਪਿਕ ਹੁੰਦਾ ਸੀ ਉਹਦੇ ਉੱਤੇ ਜਿਹੜੇ ਆਰਟੀਕਲ ਵੀ ਲਿਖਦੇ ਸੀਗੇ ਉਹ ਆਰਟੀਕਲ ਵੀ ਬੜੇ ਪ੍ਰਭਾਵਿਤ ਹੁੰਦੇ ਸੀਗੇ ਤੇ ਹੀ ਨੈਵਰ ਹੈਲਡ ਬੈਕ ਐਂਡ ਹੀ ਆਲਵੇਜ਼ ਐਕਸਪ੍ਰੈਸਡ ਹਿਸ ਵਿਊਜ਼ ਤੇ ਇਹੋ ਜਿਹਾ ਇਨਸਾਨ ਜਿਹੜਾ ਸੀਗਾ ਉਹਦਾ ਦੁਨੀਆ ਤੋਂ ਇੰਨੀ ਛੋਟੀ ਉਮਰ ਦੇ ਵਿੱਚ ਚਲੇ ਜਾਣਾ ਇੱਕ ਬਹੁਤ ਹੀ ਦੁੱਖ ਵਾਲੀ ਗੱਲ ਹੈਗੀ ਆ ਤੇ ਤੂੰ ਵੀ ਮਰਨਾ ਮੈਂ ਵੀ ਮਰਨਾ ਤੇ ਮਰਨਾ ਹਰ ਕੋਈ हर दिन मरना हर पल मरना हर जिंद कोई ऐ कदा कुछ से एक नदानी हुई फूल वो तोड़ा जिसके बाग में वीरानी। वाह ਬਹੁਤ ਅੱਛਾ। ਦੋ ਜੀ ਤੁਸੀਂ ਸਾਡੇ ਨਾਲ ਤੁਸੀਂ ਆਪਣਾ ਮੈਸੇਜ ਸ਼ੇਅਰ ਕੀਤਾ, ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹਦੇ ਨਾਲ ਹੀ ਕਿਉਂਕਿ ਸਹੂਲਤ ਸਿੰਘ ਜੀ ਨੇ ਇੱਕ ਨੈਸ਼ਨਲ ਲਿਬਰਲ ਪਾਰਟੀ ਦੀ ਗੱਲ ਕੀਤੀ ਸੀ ਜਿਹੜੀ ਲਾਂਚ ਵੀ ਕੀਤੀ ਸੀ, ਤਾਂ ਉਹਨਾਂ ਦੇ ਨਾਲ ਇੱਕ ਸਾਡੇ ਗੋਰਾ ਜੋ ਕਿ ਗ੍ਰੇਮ ਵਿਲੀਅਮਸਨ is involved with an organization called Nations Without States ਔਰ ਉਹ ਵੀ ਆਪਣੇ ਸਿੱਖ ਸੰਘਰਸ਼ ਲਈ ਕਾਫੀ ਸਰਗਰਮ ਰਹੇ। ਸੋ ਉਹਨਾਂ ਨੇ ਵੀ ਇੱਕ ਮੈਸੇਜ ਭੇਜਿਆ। ਆਪਾਂ ਹੁਣ ਗ੍ਰੇਮ ਵਿਲੀਅਮਸਨ ਤੋਂ ਵੀ ਮੈਸੇਜ ਲੈਂਦੇ ਜੀ। ਹਾਂ ਜੀ, ਸੁਣੋ ਜੀ। My name is Graham Williamson, chairman of the self-determinist group Nations Without States. I met Jagdeesh on May 2011 after being invited to speak at the Barking Gurdwara on the subject of Sikh genocide. We later collaborated in writing an article for a mutual acquaintance, John Papworth, who attended and edited a magazine called the Fourth World Review. This very much echoed his own views. In other words, a belief in ecology, the small nation state and self-determination. We became good friends. He later became a founder and executive member of the self-determinist pressure group Nations Without States and a National Council member of the National Liberal Party, which reflected a lot of his political beliefs. He could be a prolific campaign writer and activist, for example, being a leader of the Sikh human rights group Kesri Lehar and active on Indian issues, was instrumental in writing a manifesto for the European elections of 2014. He was a major candidate for the NLP, campaigning against the caste system, instrumental in exposing British involvement in the Golden Temple attack in 1984, and of late, numerous open letters on the Punjabi farmers' revolt. Of course, we shouldn't forget his tireless campaign to get justice following the murder of his sister, Surjit. He believed in global good and justice through local action. He has been directly involved in frontline activism on a range of issues, including Punjab. He always preferred the traditional title. Honour killings, animal rights, environmental protection, global self-determination of nations, to name just a few. Of late, he felt that more work and promotion should focus on Punjab nationalism that would appeal to all faiths. As you can see, he was a busy, passionate man. He will be sorely missed by his family and comrades. Thank you. So that was Graham Williamson, ਜਿਨ੍ਹਾਂ ਨੇ ਦੱਸਿਆ ਵੀ how Jagdeesh was active on a whole lot of international human rights causes, and ਇੱਕ cause that was very passionate about was the cause of the Kashmiri people, the Kashmiri Sangharsh jo, and we've got now Faiz Mahmood from the Jammu Kashmir Liberation Front, who actually again was working closely and saw Jagdeesh Singh's commitment. So Faiz, ਤੁਹਾਨੂੰ ਵੀ ਅਸੀਂ ਜੀ ਆਖਦੇ ਆ, ਸਤਿ ਸ੍ਰੀ ਅਕਾਲ ਜੀ ਔਰ ਸਲਾਮ ਅਲੈਕਮ। Walaikum salam, shukriya, sat sri akal to you as well. In life, you come across an individual, and that individual is unique in his quality. We all have unique quality, but some individuals have that unique quality that touches you. And I've been working on human rights, especially in regards to Kashmir, with the late Lord Eric Avery, who also worked on the dialects and the castes, equality. And I think the video clip you played first about Jagdeesh, about insaf and equality, that's what he stood for. It didn't matter whether some was Sikh, some was Muslim, some was Kashmiri, some was Dalai. He understood that to make this world a better place for our children, for all of our children, we have to fight for equality, not for one, not for ourselves, but for everyone. For we are all enslaved until we are all free. We are not all equal until everyone is equal. We are not free until everyone is free. And that is what Jagdeesh has done. And that's what made
me remembering. And that's when I heard Father Jagdeesh was not well. There wasn't prayers for his well-being said by Sikhs, but by Muslims as well. There wasn't prayers for him said in Gurdwaras, but there's prayers said for him in mosques as well. And that's what makes a great person. Absolutely, Faiz. I think you've hit the nail on the head. Yes, definitely. He transcended community. For him, humanity was his community. Yeah. So thank you very much. Thank you so much. ਉਪਕਾਰ ਸਿੰਘ ਜੀ, ਜਿੱਦਾਂ ਆਪਾਂ ਗੱਲ ਕਰਦੇ ਕੇਸਰੀ ਲਹਿਰ ਦੀ, ਜਗਦੀਸ਼ ਸਿੰਘ ਹੋਣੀ ਤੁਹਾਡੇ ਵੀਰਾਂ ਨੂੰ ਤੁਸੀਂ ਇਕੱਠੇ ਸਾਰੇ ਇਹਦੇ ਵਿੱਚ ਸੀਗੇ, ਹਿੱਸਾ ਸਾਰਿਆਂ ਨੇ ਪਾਇਆ, ਤੁਸੀਂ ਇਹਦੇ ਬਾਰੇ ਜ਼ਿਕਰ ਕਰੋ ਥੋੜਾ ਜਿਹਾ। ਜਗਦੀਸ਼ ਸਿੰਘ ਵਿਜ਼ਨਰੀ ਸੀਗਾ ਜੀ, ਉਹ ਪਿੱਛੇ ਨਹੀਂ ਦੇਖਦਾ ਸੀਗਾ, ਉਹ ਪਿੱਛੇ ਦੇਖ ਕੇ ਦੇਖਦਾ ਸੀ ਵੀ ਸਾਡੀ ਗਲਤੀਆਂ ਕੀ ਆ, ਅਸੀਂ ਉਹਨੂੰ ਕਿੱਦਾਂ ਸੁਧਾਰੀਏ। ਜੀ, ਜਦੋਂ 2014 ਚ ਚਿੱਠੀਆਂ ਬਾਹਰ ਆਈਆਂ ਦਰਬਾਰ ਸਾਹਿਬ ਦੇ ਚੈੱਕ ਬਾਰੇ, ਇੰਦਰ ਥਾਚਰ ਦੀ ਚਿੱਠੀਆਂ ਆਈਆਂ, ਉਸ ਟਾਈਮ ਤੇ ਉਹਨੇ ਸਾਡੇ ਨਾਲ ਬਹਿ ਕੇ ਵਿਚਾਰ ਕੀਤੀ ਤਾਂ ਅਸੀਂ ਇੱਕ ਮਿਊਚੁਅਲ ਆਈਡੀਆ ਤੇ ਆਏ ਕਿ ਅਸੀਂ ਪਾਰਟੀ ਫਾਰਮ ਕਰੀਏ ਯੂਰਪੀਅਨ ਪਾਰਲੀਮੈਂਟ ਵਿੱਚ ਜਿਹੜੇ ਅਪਰੈਸਡ ਨੇਸ਼ਨਸ ਹੈਗੇ ਨੇ, Nations without states. not just nations without states, but ਨੈਸ਼ਨਲ ਲਿਬਰਲ ਪਾਰਟੀ ਥੱਲੇ ਯੂਰਪੀਅਨ ਪਾਰਲੀਮੈਂਟ ਵਿੱਚ ਅਸੀਂ ਪਾਰਟੀ ਖੜੀ ਕੀਤੀ 8 ਮੈਂਬਰ ਲੈ ਕੇ ਫਰਮ ਡਿਫਰੈਂਟ ਕਮਿਊਨਿਟੀਜ਼। ਤੇ ਉਹਦੇ ਜਿਹੜੇ ਫਿਗਰ ਸੀ ਨਾ, ਕਹਿੰਦਾ ਲੰਡਨ ਚ 8,80,000 ਪੀਪਲ ਆ ਜਿਹੜੇ oppressed minorities ਤੋਂ ਆਏ ਹੋਏ ਆ, ਜੈਨੋਸਾਈਡ ਤੋਂ ਨਿਕਲ ਕੇ ਆਏ ਹੋਏ ਲੰਡਨ ਚ ਰਹਿ ਰਹੇ ਆ। ਲੈਟਸ ਬੀ देयर ਵੌਇਸ। ਪਰ ਜਿਹੜੀ ਕੇਸਰੀ ਲਹਿਰ ਦੇ ਵਿੱਚ ਜਦੋਂ ਆਪਣੇ ਭੁੱਲਰ ਦਾ ਵੀ ਕੇਸ ਵੀ ਆਪਾਂ ਲੈ ਸਕਦੇ ਵਿੱਚ, ਤੇ ਰਾਜਵਾਨੇ ਦਾ ਕੇਸ, that was like a phenomena. It was because his writing was phenomenal. And when we were sitting there writing, ਕਦੇ ਰਾਤ ਦੇ 2-3 ਕੀ ਤਿੰਨ ਲਗਾਤਾਰ ਤਿੰਨ ਦਿਨ ਲਿਖਦੇ ਸੀ, ਦਿਨ ਰਾਤ ਲਿਖਦੇ ਸੀਗੇ। And I would say to him, ਜਗਦੀਸ਼ ਸਿੰਘ, ਜਿਹੜਾ ਕੋੜੇ ਲਗਾਮ ਨਹੀਂ ਪਾਈ ਦੀ, ਥੋੜਾ ਜਿਹਾ ਖਿੱਚਣਾ ਪਿੱਛੇ ਨੂੰ ਵੀ, ਥੋੜਾ ਕੰਟਰੋਲ ਕਰ, ਜ਼ਿਆਦਾ ਪੈਸੇ ਨਹੀਂ, ਆਮ ਜਨਤਾ ਤੱਕ ਜੇ ਪਹੁੰਚਾਉਣਾ ਨਾ, ਅਗਲਾ ਆਣਾ ਦੇਖੇ ਵੀ ਇਹ ਬੰਦਾ ਕੌਣ ਆ, ਕੀ ਬੋਲੀ ਜਾਂਦਾ ਆ। ਲੈਟਸ ਬੀ ਆਬਜੈਕਟਿਵ, ਤੇਰਾ ਜਿਹੜਾ ਮੈਸੇਜ ਪਹੁੰਚ ਜਾਵੇ। Because he was so passionate, he'd lose control of his emotions while he was writing. ਤੇ ਜਦੋਂ ਅਸੀਂ BBC ਮੂਹਰੇ ਉਹਨੇ ਇੰਟਰਵਿਊ ਕੀਤੀ, when he was standing for the European Parliament, ਤਾਂ ਜਿਹੜਾ BBC ਵਾਲਾ ਸੀਗਾ ਉਹ ਕਹਿੰਦਾ ਬਾਅਦ ਚ ਮੈਨੂੰ ਕਹਿੰਦਾ I can't believe this man. Where has he been hiding all this time? ਕਹਿੰਦਾ I can't put a lot of this on because we don't have the time, but I will put it into archives. And ਇੱਕ ਹੋਰ ਚੀਜ਼ ਉਹਦੀ 2005 ਚ ਕਿੰਨੇ ਕੁ ਬੰਦਿਆਂ ਨੂੰ ਪਤਾ ਆ, he was the first Sikh individual to document a detailed report on the Sikh genocide, Punjab ਦਾ ਜਿਹੜਾ ਹੋਇਆ ਸਾਰਾ ਕੁਛ। a lot of people don't know about that. They don't, but he did a detailed report. He took the Holocaust. He took the, and he That's right. And not just the Sikh Holocaust, but all minorities genocide in India. He put it into one package and presented it to the United Nations. It's documented. 100 ਸਾਲ ਬਾਅਦ ਵੀ ਖੋਲੇ ਡਾਕੂਮੈਂਟ ਹੁੰਦਾ, it'll be there. It's like set in stone. ਉਹ ਪਤਾ ਕੀ ਕਹਿੰਦਾ ਹੁੰਦਾ ਸੀਗਾ, ਜੂਸ ਨੇ 900 ਸਾਲ ਕੁੱਟ ਖਾਧੀ ਆ, ਅਸੀਂ ਤਾਂ ਕੁੱਟ ਖਾਣੀ ਸਿੱਖੀ ਨਹੀਂ ਹਲੇ। ਬਿਲਕੁਲ ਜੀ, ਬਿਲਕੁਲ। We're not fighting with the intellectual mind. ਦਿਮਾਗ ਨਾਲ ਤਾਂ ਕਲਮ ਨਾਲ ਗੱਲ ਬਣਦੀ ਹੈ। ਸਾਡੇ ਨਾਲ ਇੱਕ ਕਾਲਰ ਹੋ ਰਿਹਾ ਜੀ, ਭਾਈ ਹਰਜੀਤ ਸਿੰਘ ਸਾਡੇ ਨਾਲ ਜੁੜੇ ਨੇ, ਸੋ ਉਹਨਾਂ ਤੋਂ ਬਾਅਦ ਫਿਰ ਦੱਸ ਤੁਹਾਡੇ ਦਵਾਂਗੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Harjeet Singh. Hanji, Harjeet Singh, I know that you have been very active in Kesri Lehar from Scotland, and in fact you were very close to Bhai Jagdeesh Singh. So what would you like to say about, from the Scottish perspective maybe, about Bhai Jagdeesh Singh? Because he was involved also with the William Wallace Foundation, wasn't he? Yes, he was. So basically he had organised with Clan Wallace a joint celebration of in remembrance of Banda Singh Bahadur and Sir William Wallace at Stirling. And on top of that, he also organised an event at a museum, I think it was a Smith Museum in Stirling, where he was able to give a portrait to the museum of Banda Singh Bahadur. And now that portrait now stands in the exhibition of the museum. The exhibition is William Wallaces of other countries. So Banda Singh Bahadur is now represented as the William Wallace of Punjab. No, that's great. So thanks very much for coming on. That's a very powerful Dal Singh. Scotland ਦੇ ਵਿੱਚ ਵਿਲੀਅਮ ਵਾਲਿਸ ਨੂੰ ਆਪਾਂ ਸਾਰੇ ਦੇਖ ਲਿਆ ਵੀ ਕਿੱਦਾਂ ਇਨਕਲਾਬੀ ਸੀ, ਸਕਾਟਿਸ਼ ਲੁੱਕ। ਅੱਜ ਉਸ ਮਿਊਜ਼ੀਅਮ ਦੇ ਵਿੱਚ ਬੰਦਾ ਸਿੰਘ ਬਹਾਦਰ ਦਾ ਵੀ ਪੇਂਟਿੰਗ, ਉਹ ਸਕਾਟਿਸ਼ ਕਹਿੰਦੇ ਬੰਦਾ ਸਿੰਘ ਬਹਾਦਰ ਤੁਹਾਡਾ ਵਿਲੀਅਮ ਵਾਲਿਸ ਸੀ, ਸਾਡਾ ਵਿਲੀਅਮ ਵਾਲਿਸ ਤੁਹਾਡਾ ਬੰਦਾ ਸਿੰਘ ਬਹਾਦਰ ਸੀਗਾ। ਹਾਂਜੀ, ਇਹ ਸੋਚ ਜਿਹੜੀ ਆਪਾਂ ਇਹ ਕਿਉਂ ਨਹੀਂ ਅਸੀਂ ਇਹਨੂੰ ਇਹ ਸੋਚ ਨੂੰ ਅੱਗੇ ਜਾ ਸਕਦੇ? ਇਹ ਗੱਲ ਜਿਹੜੀ ਆ ਵੀ ਸੋਚ ਆਪਾਂ ਕਰਦੇ ਆ, ਪਰ ਗੱਲ ਤਾਂ ਵਿੱਚੋਂ ਹੈਗੀ ਆ, ਆਪਾਂ ਜਿੱਦਾਂ ਜਾਣੀ ਕਿ ਤੁਸੀਂ ਕਿਹਾ ਬਾਹਰ ਨਹੀਂ ਨਿਕਲਦੇ ਸੀ, ਗੁਰਦੁਆਰੇ ਤੱਕ ਹੀ ਰਹਿੰਦੇ ਆ, ਬਾਹਰ ਨਹੀਂ ਨਿਕਲਦੇ। ਜਿੱਦਾਂ ਤੂੰ ਕਿਹਾ ਵੀ ਇਹ
ਜਿਹੜੇ ਪੋਲੀਟੀਕਲ ਰੈਵੋਲੂਸ਼ਨ ਵਿੱਚ ਨਹੀਂ ਆ ਰਹੇ। ਜਿਹੜਾ ਕੋਈ ਵੀ ਕੰਮ ਆਉਣਾ, ਜੂ ਜਿਹੜੇ ਸੀ, ਆਪਾਂ ਹੁਣ ਜੂਆਂ ਦੇ ਪੋਜੀਸ਼ਨ ਵਿੱਚ ਆ, ਪੰਜਾਬੀ ਜਿਹੜੇ ਆ ਕਰਕੇ ਜੂਆਂ ਕੁੱਟ ਖਾ ਖਾ ਕੇ ਜੈਨੋਸਾਈਡ ਦੇਖ ਕੇ ਉਹ ਸਿੱਖ ਲਿਆ ਵੀ ਜੇ ਤੁਸੀਂ ਜਾਣੀ ਕਿ ਸਕਸੈਸਫੁਲ ਹੋਣਾ ਦੁਨੀਆ 'ਚ ਇਕੱਲੇ ਪੈਸੇ ਦੇ ਨਾਲ ਨਹੀਂ ਹੋ ਸਕਦੇ, ਤੁਹਾਨੂੰ ਜਾਣੀ ਕਿ ਪੋਲੀਟੀਕਲੀ ਐਕਟਿਵਿਸਟ ਹੋਣਾ ਪੈਣਾ, ਤੁਹਾਨੂੰ ਪੋਲਿਟਿਕਸ ਵਿੱਚ ਜਾਣਾ ਪੈਣਾ। ਜਗਦੀਸ਼ ਸਿੰਘ ਤਾਂ ਹੀ ਜਾਣੀ ਕਿ ਆਪਣੀਆਂ ਪਾਰਟੀਆਂ ਤੋਂ ਇਲੈਕਸ਼ਨ ਵਿੱਚ ਖੜਾ ਹੋਇਆ। ਜਦ ਦਾ ਅਸੀਂ ਵੀ ਸਕੂਲ ਛੱਡਿਆ, ਪਰ ਸਾਡੇ ਕੈਨੇਡਾ ਦੇ ਵਿੱਚ ਕੈਨੇਡਾ ਦੇ ਵਿੱਚ ਕਿੰਨੇ ਮਿਲ ਕੇ 20 25 30 ਸਿੱਖ ਐਮਪੀ ਆ, ਹਲੇ ਆਬਾਦੀ ਘੱਟ। ਇੱਥੇ ਸਾਡੀ ਕਿੰਨੀ, ਸਾਡੇ 2 ਐਮਪੀ ਆ। ਇੱਕ ਜਾਣੀ ਕਿ ਮਾਫੀ ਆ, ਜਾਣੀ ਕਿ ਜਿਹੜੇ ਆਪਣੇ ਦੇ ਵਿੱਚ ਆਪਾਂ ਡੈਂਸ ਕਮਿਊਨਿਟੀ ਆ, ਆਪਣੇ ਵਿੱਚ ਪਲਾਂਟਰਸ ਆ ਜਿਹੜੇ ਜਾਣੀ ਕਿ ਆਪਾਂ ਨੂੰ ਗਾਹਾਂ ਤਰੱਕੀ ਨਹੀਂ ਕਰਨ ਦਿੰਦੇ। ਕੱਲ ਵਿੱਚੋਂ ਆ ਅਸੀਂ, ਮੈਂ ਲਿਬਰ ਪਾਰਟੀ ਵਿੱਚ ਆ ਜੀ, ਅਸਲ ਮਾਰਵੇ ਨੂੰ ਵੀ ਜਾਣਦਾ, ਸਾਰਿਆਂ ਨੂੰ ਜਾਣਦਾ। ਅਸੀਂ ਬਹੁਤ ਕੋਸ਼ਿਸ਼ ਕੀਤੀ ਕਿ ਪੰਜਾਬੀ ਜਿਹੜੇ ਆ, ਉਦੋਂ ਹਾਲੇ ਹੋਰ ਬਹੁਤ ਜਾਣੀ ਕਿ ਗੱਲ ਲੇਟਿਆ, ਅਮਰੀਕ ਸਿੰਘ ਵੀ ਬਹੁਤ ਐਕਟਿਵਿਸਟ ਸੀਗਾ ਮੇਰਾ ਭਰਾ। ਕੋਸ਼ਿਸ਼ ਸੀ ਵੀ ਜਾਣੀ ਕਿ ਸਾਰੇ ਜਾਣੀ ਕਿ ਪੋਲੀਟੀਕਲ ਵਿੱਚ ਆਓ, ਪੋਲਿਟਿਕਸ ਵਿੱਚ, ਪਰ ਜਾਣੀ ਕਿ ਵਿੱਚ ਬੰਦੇ ਛੱਡੂਏ ਆ ਵੀ ਜਿਹੜੀ ਇਹ ਕਮਿਊਨਿਟੀ ਆ ਪੰਜਾਬੀਆਂ ਦੀ, ਇਹ ਪੋਲੀਟੀਕਲੀ ਐਕਟਿਵ ਨਾ ਹੋ ਜਵੇ ਵੀ ਜਾਣੀ ਕਿ ਵੱਡੀ ਆ। ਇਹ ਜਾਣੀ ਕਿ ਜੇ ਇਹਨਾਂ ਦੇ 30-40 ਐਮਪੀ ਹੋਗਾ ਪੰਜਾਬੀਆਂ ਦੇ ਹਾਊਸ ਆਫ ਕਾਮਨ ਵਿੱਚ, ਇਹ ਨਹੀਂ ਜਾਣੀ ਕਿ ਇੱਕ ਇਨਕਲਾਬ ਲਿਆ ਦੇਣਾ ਦੁਨੀਆ ਵਿੱਚ। ਮੈਂ ਨਾ ਇਸ ਵੀਰ ਦੇ ਬਾਰੇ ਥੋੜੇ ਦੱਸ ਦਵਾਂ, ਕਿਉਂਕਿ ਸ਼ਾਇਦ ਕਈਆਂ ਨੂੰ ਨਾ ਪਤਾ ਹੋਊਗਾ ਦਲ ਸਿੰਘ ਢੇਸੀ ਕੌਣ ਆ। ਇਹ ਢੇਸੀ ਪਰਿਵਾਰ 3-4 ਭਰਾ, ਮੈਂ ਕਿਹਾ 4 ਭਰਾ ਤੁਸੀਂ ਨਾ, 4, ਔਰ ਛੋਟਾ ਜਿਹੜਾ ਸੀ ਨਾ ਉਹ ਅੱਜ ਸਾਡੇ ਕੋਲ ਨਹੀਂ ਹੈ, ਨਹੀਂ, ਉਹ ਵੀ ਛੋਟੀ ਉਮਰ ਦੇ ਵਿੱਚ ਚਲ ਗਏ ਸੀ, ਨਿਰਮਲ ਸਿੰਘ ਢੇਸੀ। ਔਰ ਇੱਥੇ ਜਿੰਨੇ ਵੀ ਨੌਜਵਾਨ ਯੂਥ ਸਿੱਖ 84 ਤੋਂ ਬਾਅਦ ਖੜੇ ਹੋਏ ਤਾਂ ਨਿਰਮਲ ਸਿੰਘ ਦੇ ਨਾਮ ਸੀਗੇ, ਤਾਂ ਉਹ ਵੀ ਇਸੇ ਤਰ੍ਹਾਂ ਜਗਦੀਸ਼ ਸਿੰਘ ਨਾ, ਹੀ ਵਾਸ ਲਾਈਕ ਸਿੰਗਲ ਮਾਈਂਡਡ, ਉਹਨੂੰ ਨਹੀਂ ਕੋਈ ਪਰਵਾਹ ਸੀ, ਜੋ ਕਰਨਾ ਕਰ ਦੇਣਾ ਜੀ। ਉਹਨੂੰ ਇੰਨਾ ਵੀ ਪਤਾ ਸੀਗਾ ਵੀ ਮੇਰੇ ਮਗਰ ਸਾਰੇ 3 ਭਰਾ ਹੈਗੇ ਆ, ਜੇ ਕੋਈ ਵੀ ਕੰਮ ਹੋ ਜੂ ਬੈਕਗ੍ਰਾਉਂਡ ਹੈ ਖੜੇ ਆ ਮੇਰੇ, ਤਾਂ ਜਾਨੀ ਕਿ ਯੂਨੀਵਰਸਿਟੀ ਵਿੱਚ ਉਹ ਪ੍ਰਭਾਵ ਨਹੀਂ ਸੀ ਕਰਦਾ ਕੀ ਕਹਿ ਦਊਗਾ। ਇਸ ਕਾਰਨ ਕਰਕੇ ਆਲਸੋ ਹੀ ਹੈਡ ਅ ਪਾਰਟ ਟੂ ਪਲੇ ਇਨ ਦ ਸ਼ੇਰ ਪੰਜਾਬ ਇਸ ਵੈਲ। ਤਾਂ ਜਾਨੀ ਕਿ ਸ਼ੇਰਾ ਪੰਜਾਬ, but he was also reading. Yes, he read Malcolm X, he read all the liberation, black struggles, anti-racist, so he was informed. ਜਿੱਦਾਂ ਜਾਣੀ ਕਿ ਹੁਣ ਆਪਣੇ ਸ਼ੇਰਾ ਪੰਜਾਬੀ ਇਹ ਆ, ਇੱਕ ਹੀ ਆਪਣੀ ਪੰਜਾਬੀਆਂ ਦਾ ਆਰਗੇਨਾਈਜੇਸ਼ਨ ਆ ਜਿਹੜਾ ਕ੍ਰਾਸ all different ਬਰਾਦਰੀਜ਼, ਇੱਕ ਬਰਾਦਰੀ ਦਾ ਨਹੀਂ ਹੈ, ਯਾਨੀ ਕਿ ਸਾਰੇ ਅਸੀਂ ਰਲ ਕੇ ਕੰਮ ਕਰਦੇ ਆ। ਪੰਜਾਬ ਦੇ ਝੰਡੇ ਤੋਂ ਬਗੈਰ ਅਸੀਂ ਗੱਲ ਨਹੀਂ ਕਰਦੇ। ਇਹੀ ਮੈਂ ਕਿਉਂਕਿ ਆਪਾਂ ਸਿਹਤ ਵੀ ਇੱਧਰ ਨੂੰ ਚਾਹੀਦੀ ਹੈ। ਤੁਹਾਡਾ ਰਵੀ ਆਉਂਗੇ ਕਰਕੇ ਜਿੱਦਾਂ ਪੰਜਾਬ ਦੀ ਗੱਲ ਵੀ ਹੁੰਦੀ ਆ, ਪੰਜਾਬ ਦੇ ਸਟਰਗਲ ਦੇ ਵਿੱਚ ਹੀ ਵਾਸ ਰੀਅਲੀ ਬਿਹਾਈਂਡ ਦਾ ਦੀਪ ਸਿੱਧੂ ਐਂਡ ਥਿੰਗਸ, but he was also really anti-Hindutva, because the real struggle in Punjab is the struggle to save not just Punjab but the whole country from this Hindutva fascist. And he was very outspoken on this thing, wasn't he? He was. I think what Jagdeesh really stood for was the truth. And that, I think, maybe brought him in conflict, because he was an idealist, and he was disappointed often by the leadership in the Punjab, by some of the leadership of the organisations in the UK. He would often speak the truth, and he would copy me into emails, and he would speak it, which rubbed people up the wrong way. So he challenged people and organisations the way he saw it, and so he took a non-compromising stance, which wasn't popular for him. Well, because many people then Gurdwaras won't allow him speak on the stage. They wouldn't allow him in the Gurdwara. But he still came back to this romantic ideal where he believed. Me and him, we disagreed quite a lot, but we all had the same goal in the mind, which was emancipation of the masses. And his approach was different, but he kept. He was principled. I'm not going to say. But that never stopped him. That's the good thing. He kept on going and going and going. He didn't care who was behind him or not. No, but he used to get a little bit deflated by some of the lack of responses by the organisations. But he was such a brilliant man. He had a balanced life. Like he loved animals. He loved the environment. So he had a whole range of other things to turn back on as well. But he did challenge. He often took a non-compromising stand, which put him in a difficult position, which is a very lonely place to be in, really, because not many people will do that. So I want to just go to Balvinder. Balvinder, I'll give you a bit more time now because I think you got cut off before break.
ਆਪਾਂ ਜਗਦੀਸ਼ ਸਿੰਘ ਦੇ ਲਾਈਫ ਤੋਂ ਵਿੱਚੋਂ ਕੀ ਸਿੱਖ ਸਕਦੇ ਆ, ਕੀ ਸਾਡੀ ਕਮਿਊਨਿਟੀ ਸਿੱਖ ਸਕਦੀ ਆ, ਸਾਡੀ ਜਥੇਬੰਦੀਆਂ, ਸਾਡੀ ਕੌਮੀ ਸਟਰਗਲ ਦੇ ਵਿੱਚੋਂ ਆਪਾਂ ਕੀ ਇਸ ਲੈ ਸਕਦੇ ਆ? ਅੱਛਾ, ਵਿਮਨ ਇਕੁਆਲਿਟੀ ਤੇ ਉਹਨਾਂ ਦੇ ਵਿਊਜ਼ ਬੜੇ ਸਟਰੋਂਗ ਸੀਗੇ। ਉਹ ਕਾਫੀ ਕ੍ਰਿਟੀਸਾਈਜ਼ ਕਰਦੇ ਹੁੰਦੇ ਸੀ ਆਪਣੇ ਗੁਰਦੁਆਰਿਆਂ ਦੀ ਮੈਨੇਜਮੈਂਟ ਕਮੇਟੀ ਨੂੰ ਤੇ ਆਰਗੇਨਾਈਜੇਸ਼ਨ ਨੂੰ ਕਿ ਉਹ ਆਪਣੀਆਂ ਔਰਤਾਂ ਨੂੰ ਚਾਂਸ ਨਹੀਂ ਦਿੰਦੇ ਮੋਹਰੇ ਹੋਣ ਨੂੰ। ਤੇ ਕਾਫੀ ਉਹ ਜਦੋਂ ਕਹਿ ਦਿੰਦੇ ਸੀ ਗੁਰਦੁਆਰੇ ਵਾਲਿਆਂ ਨੂੰ ਇੱਦਾਂ ਦੀਆਂ ਗੱਲਾਂ ਤੇ ਉਹਨਾਂ ਨੂੰ ਅਫਕੋਰਸ ਚੰਗੀਆਂ ਨਹੀਂ ਸੀ ਲੱਗਦੀਆਂ, ਪਰ ਉਹ ਸੱਚੀਆਂ ਗੱਲਾਂ ਕਹਿੰਦੇ ਸੀਗੇ। ਦੇਖੋ, ਉਹਨਾਂ ਨੇ ਆਪਣੀ ਪਹਿਲਾਂ ਸਿਸਟਰ ਲਈ ਜਸਟਿਸ ਉਹਨਾਂ ਨੇ ਲਿਆ, ਫਿਰ ਉਹ ਜਿੰਨੀਆਂ ਵੀ ਔਰਤਾਂ ਉਹਨਾਂ ਦੇ ਕੋਲ ਜਾਂਦੀਆਂ ਸੀ ਹੈਲਪ ਲਈ, ਉਹਨਾਂ ਦੇ ਉਹ ਕੇਸਿਸ ਹੈਲਪ ਕਰਦੇ ਸੀ। ਏਦਾਂ ਦੇ ਭਰਾ ਕੋਈ ਕਿਸੇ ਨੂੰ ਮਿਲਦੇ, ਮੈਂ ਤਾਂ ਕਹਿੰਦੀ ਹਾਂ ਸਾਡੀ ਕੌਮ ਦੇ ਵਿੱਚ ਏਦਾਂ ਦੇ ਟਰੂ ਬ੍ਰਦਰ ਜਿਹੜੇ ਚਾਹੀਦੇ ਆਪਾਂ ਨੂੰ। ਮੇਰਾ ਇੱਕ ਵੱਡਾ ਬ੍ਰਦਰ ਅਕਾਲ ਸਿੰਘ ਜਿਹਨੂੰ ਪਿਛਲੇ ਸਾਲ ਕੋਵਿਡ ਪੂਰੇ ਹੋ ਗਏ ਸੀਗੇ, ਉਹ ਵੀ ਬੜੇ ਐਕਟਿਵਿਸਟ ਸੀਗੇ, ਉਹ ਵੀ ਬਹੁਤ ਜਗਦੀਸ਼ ਸਿੰਘ ਵਾਂਗੂ ਕੰਮ ਕਰਦੇ ਹੁੰਦੇ ਸੀਗੇ। ਤੇ ਹੁਣ ਇਹ ਛੋਟਾ ਬ੍ਰਦਰ ਵੀ ਜਗਦੀਸ਼ ਸਿੰਘ ਵੀ ਹੁਣ ਚਲਾ ਗਿਆ ਤੇ ਮੈਨੂੰ ਬਹੁਤ ਫੀਲ ਹੁੰਦਾ ਕਿ ਥੋੜੇ ਏਦਾਂ ਦੇ ਟਾਵੇਂ ਬੰਦੇ ਆ ਆਪਣੇ ਜਿਹਨਾਂ ਨੂੰ ਤੁਸੀਂ ਫੁੱਲੀ ਟਰਸਟ ਕਰ ਸਕਦੇ ਆ। ਐਜ਼ ਔਰਤ ਮੈਂ ਟਰਸਟ ਕਰ ਸਕਦੀ ਹਾਂ ਕਿ ਇਹ ਬੰਦਾ ਮੇਰੇ ਔਰਤ ਲਈ ਖੜੀ ਹੋਊਗਾ, ਮੇਰੇ ਪ੍ਰੋਬਲਮ ਦੇ ਵਿੱਚ ਸ਼ੇਅਰ ਕਰੂਗਾ ਜਿਹੜਾ ਪ੍ਰੋਬਲਮ ਆ ਸਾਡੇ ਲਈ। ਸੋ ਮੈਂ ਤਾਂ ਕਹਿੰਦੀ ਏਦਾਂ ਦੇ ਬੰਦੇ ਟਾਵੇਂ ਆਪਣੇ ਆਪਾਂ ਨੂੰ। ਬਿਲਕੁਲ ਭੈਣ ਜੀ, ਮੈਂ ਤੁਹਾਡੇ ਕੋਲ ਮੁੜ ਕੇ ਆਉਂਗਾ ਕਿਉਂਕਿ ਸਾਡੇ ਕੋਲ ਇੱਕ ਹੋਰ ਵੀ ਸਾਡੀ ਭੈਣ ਰਾਣੀ ਬਿਲਕੁਲ ਜੋ ਕਿ ਸਲਾਊ ਚ ਉਹ ਵੀ ਐਕਟਿਵ, ਔਰ ਕਿਉਂਕਿ ਆਪਾਂ ਗੱਲ ਕੀਤੀ ਸੀ ਭਾਈ ਜਗਦੀਸ਼ ਸਿੰਘ ਨੇ ਆਪਣੀ ਸਿਸਟਰ ਦਾ ਜਿਹੜਾ ਕਤਲ ਹੋਇਆ ਸੀਗਾ ਆਨਰ ਕ੍ਰਾਈਮ ਦੇ ਵਿੱਚ, ਉਹਨੇ ਸਿੰਗਲ ਹੈਂਡਡਲੀ ਉਹ ਕੇਸ ਲੈ ਕੇ ਜੋ ਕਿ ਡ੍ਰਿਸਕਲ ਜੋ ਕਿ ਪੁਲਿਸ ਦੇ ਬਹੁਤ ਸੀਨੀਅਰ ਸੁਪਰਿੰਟੈਂਡੈਂਟ ਸੀਗੀ, ਉਹਨਾਂ ਨੇ ਆਪ ਸਾਨੂੰ ਮੈਸੇਜ ਭੇਜਿਆ ਵੀ ਮੈਂ ਜਗਦੀਸ਼ ਦੀ ਯਾਦ ਦੇ ਵਿੱਚ ਇੱਕ ਟਰੀ ਪਲਾਂਟ ਕੀਤੀ ਆ। ਐਂਡ ਇਫ ਯੂ ਨੋ D.I. Driscoll, he was also the person who led the Stephen Lawrence inquiry. ਤੇ ਉਹਨਾਂ ਨੇ ਫਿਰ ਸੁਰਜੀਤ ਦਾ ਕੇਸ ਲੈ ਕੇ ਤਾਂ ਅੱਗੇ ਬਹੁਤ ਜਾਣੀ ਕਿ ਉਹਨਾਂ ਨੇ ਸਟਰਗਲ ਕੀਤੀ। ਸਾਡੇ ਕੋਲ ਰਾਣੀ ਜੁੜੇ ਨੇ ਔਰ ਰਾਣੀ will tell you a bit more about that and also her reflection. So ਆਓ ਆਪਾਂ ਰਾਣੀ ਤੋਂ ਵੀ ਵਿਚਾਰ ਲੈਂਦੇ ਆ। He would have done that for anyone. Vaheguru Ji Ka Khalsa, Vaheguru Ji Ki Fateh. I've known Jagdeesh since his time at the Islam Equality Council over 23 years ago. What can I say about him that hasn't already been said and that hasn't already been heard? Apart from the fact that he will be dearly missed and he will be a massive void in my life. But one thing I do want to say about him, that he didn't really know how awesome he was. He didn't really understand when people heard him speak of how they felt, like I felt. I was in absolute awe of him. His ability to talk and command the English language, his ability to know each subject matter, from whether it's human rights, Ajit's case, whether it was to do with the environment, animals, Sikh soldiers, Kashmir, whatever it was, he just knew. And you had everyone hanging to every word he had in the audience. And he was completely humble, because how do you do that without even notes? And he used to just dismiss it. He was awesome. His legacy will live on in many ways, especially after Sajid's case. His sister. I used to say to him, you would have done that for anyone. I know Sajid was your sister, but he was such a good brother. He was such a good human. He would have done that for anyone. His ability to challenge the authority, who equally feared him and respected him, was undoubtedly one of the most things that I loved about him.
ਹਾਂਜੀ ਸੋ ਦਿਸ ਵਾਸ ਰਾਣੀ ਬਿਲਕੁਲ ਜਿਨ੍ਹਾਂ ਨੇ ਆਪਣੇ ਬਹੁਤ ਮੂਵਿੰਗ ਇਮੋਸ਼ਨਲ ਰਿਫਲੈਕਸ਼ਨ ਦਿੱਤੇ ਸੋ ਵੀਵ ਗॉट ਅਬਾਊਟ 9 minutes left ਅਸੀਂ ਹੁਣ ਹੋਰ ਕੋਈ ਕਾਲਸ ਨਹੀਂ ਲੈਣੀਆਂ ਵੀ ਜਸਟ ਗੋਇੰ ਟੂ ਫੋਕਸ ਔਨ ਲੁਕਿੰਗ ਹੈਡ ਥੋੜੇ ਬਹੁਤੇ ਜਿਹੜੇ ਸਾਡੇ ਇੱਥੇ ਗੈਸਟ ਉਹਨਾਂ ਦੇ ਵਿਚਾਰ ਹਨ ਜੀ ਪੱਕਾ ਜਿੱਦਾਂ ਹੁਣ ਆਪਾਂ ਅੱਗੇ ਹੁਣ ਦੇਖਣਾ ਫਿਊਚਰ ਦਾ ਤੇ ਜਿਹੜੇ ਜਗਦੀਸ਼ ਸਿੰਘ ਦੀ ਜਿਹੜੀ ਉਹਨਾਂ ਦੀ ਵਿਜ਼ਨ ਸੀਗੀ ਆਪਾਂ ਕਿੱਦਾਂ ਅੱਗੇ ਲਿਜਾ ਸਕਦੇ ਜਿਹੜੇ ਸਿੰਘ ਆਪਾਂ ਹੈਗੇ ਜਿੱਦਾਂ ਸਿੰਘਣੀਆਂ ਹੋਣ ਜਾਂ ਸਿੰਘ ਹੋਣ ਕਿੱਦਾਂ ਅੱਗੇ ਆਪਾਂ ਤਰੱਕੀ ਕਰ ਸਕਦੇ ਹਾਂ ਜੀ ਉਹਨਾਂ ਦੇ ਨਾ ਇੱਕ ਬੜੇ ਸਿੰਪਲ ਜੇ ਆਈਡੀਓਲੋਜੀ ਸੀਗੀ ਕਿ ਲੀਡ ਬਾਈ ਐਗਜ਼ਾਮਪਲ ਜਿਹੜੇ ਸਾਡੀ ਜਥੇਬੰਦੀਆਂ 35 ਸਾਲ ਵਾਸਤੇ ਫੇਲ ਹੋਈਆਂ ਨੇ ਜੀ ਸਿਸਟਮੈਟਿਕਲੀ ਫੇਲ ਹੋਈਆਂ ਜਿੱਦਾਂ ਵੀ ਨੇ ਦੱਸਿਆ ਤਲ ਸਿੰਘ ਨੇ ਕਿ ਪੋਲਿਟਿਕਸ ਵਿੱਚ ਵੀ ਇੰਡੀਅਨ ਗਵਰਨਮੈਂਟ ਵੱਲੋਂ ਇੱਥੇ ਫੰਡਿੰਗ ਹੋ ਰਹੀ ਹੈ ਟੂ ਅੰਡਰਮਾਈਨ ਜੋ ਜਗਦੀਸ਼ ਸਾਊਥ ਚ ਖੜਾ ਸੀਗਾ ਤੇ ਰਵੀ ਸ਼ਰਮਾ ਵਾਸ ਹਿਸ ਆਪੋਜੀਸ਼ਨ ਇਨ ਲੇਬਰ ਰਵੀ ਸ਼ਰਮਾ ਹੈਡ ਟੂ ਡਬਲ ਹਿਸ ਕੈਂਪੇਨ ਫੰਡ ਕਿਉਂਕਿ ਇੰਨਾ ਡਰ ਗਿਆ ਸੀ ਕਿ ਮੂਰੇ ਬੰਦਾ ਆ ਗਿਆ ਹਸਟਿੰਗਸ ਹੋਈ ਉਹਨੇ ਜਗਦੀਸ਼ ਨੇ ਉਡਾਤਾ ਉਹਦੇ ਸਾਰੇ ਜਿਹੜੇ ਸਪੋਰਟਰਸ ਵੀ ਹਾਲ ਛੱਡ ਕੇ ਭੱਜ ਗਏ that's how good he was but I'll give you a couple of real crucial that's alleged that he had to divest funds that's your point of view no there's truth behind it validated for that but he can come and challenge that anytime I can challenge that because I've got the documented proof okay that's fair enough yeah now let's go to the next point I was coming to there's people like Balbir Singh Pants there's Judge Mota as you remember he had a family member disappear whether it was Paramjit Singh Pamma Jagdeesh Singh was instrumental in lobbying Parliament, single-handedly sitting at his desk getting 75 letters per Pamma, each individually signed, not just hearsay and standing on stage and saying, oh, we got 250 MPs supporting us. He turned up with a batch of letters from each MP and said, there you go. He never used to advertise himself. He never was interested in that. I had to drag him onto stage. I remember. I mean, just think about central London, 100 days outside of 10 That's right. And not only that, when we had the debate in Parliament, and also we had the rally outside of Parliament, which is unprecedented, immediately outside of Parliament, which was historic. That 100-day vision was his too. He said, what can we do to show these MPs that we're not just here to do narebazi, ਅਸੀਂ ਸ਼ਾਂਤੀ ਨਾਲ ਖੜ ਕੇ we can educate the members of Parliament. 100 ਦਿਨ ਵਾਸਤੇ ਚੱਲੀ, and then obviously we had to wrap it up. We got some commitments from the Home Foreign Secretary, meeting hoyi, many people like Seva Singh Lalli, Balbir Singh Bans were there. But you know what, he led with a vision and he went for the target and he got it every time. That's the beauty of this man. And all our Jathebandis should learn, look at his track record, change your ways if you want to go forward and have any kind of fateh in this life. Otherwise we are a total failure. ਜਿੱਦਾਂ ਜਗਦੀਸ਼ ਜਿੱਦਾਂ ਉਹਨੂੰ ਇਹ ਨਹੀਂ ਸੀਗਾ ਬਿਹਾਈਂਡ ਦ ਸੀਨਸ ਬਹੁਤ ਵੱਡੇ ਵੱਡੇ ਕੰਮ ਕਰ ਰਿਹਾ ਸੀਗਾ ਉਹਨੂੰ ਇਹ ਨਹੀਂ ਸੀਗੀ ਵੀ ਮੈਂ ਐਡਵਰਟਾਈਜ਼ ਕਰਾਂ ਸਿੰਘਾਂ ਨੂੰ ਦੱਸਾਂ ਜਾਂ ਆਮ ਲੋਕਾਂ ਨੂੰ ਦੱਸਾਂ ਵੀ ਮੈਂ ਕੀ ਕਰ ਰਿਹਾ ਉਹ ਹਮ ਵਿੱਚ ਬਿਲਕੁਲ ਨਹੀਂ ਸੀਗਾ ਉਹ ਇੰਨੀ ਉਹਨਾਂ ਨੇ ਮਿਹਨਤ ਕੀਤੀ ਤੁਸੀਂ ਕੀ ਕਹਿੰਦੇ ਇਹਦੇ ਬਾਰੇ ਮੈਂ ਇੱਕ ਗੱਲ ਕਹਿਣਾ ਆਪਣੇ ਕੋ ਗਿਣਵੇਂ ਬੰਦੇ ਆਏ ਆ ਉਧਰ ਤਾਂ ਆਪਣਾ ਲੱਖਾ ਸਿਧਾਣਾ ਆ ਰਾਈਟ ਦੀਪ ਸਿੱਧੂ ਆ ਤਾਂ ਅਮਰਸੇ ਵਾਲਾ ਯਾਨੀ ਕਿ ਗਾਣੇ ਗਾਉਂਦਾ ਜਿਹੜਾ ਸੀ ਇਵਨ ਦੂਜਾ ਮਾਨ ਸੀ ਇਹ ਯਾਨੀ ਕਿ ਲੋਕਾਂ ਨੂੰ ਫੋਰਵਰਡ ਦਿਖਾਲਦੇ ਆ ਕਰਦੇ ਆ ਜੇ ਉਹਨਾਂ ਦੀ ਲੈਗੇਸੀ ਇਹਨਾਂ ਦੀ ਮੁੜ ਕਰ ਲਿਓ ਦੀਪ ਸਿੱਧੂ ਜੋ ਕਿ ਸਪੀਚਾਂ ਕਰਦਾ ਸੀ ਉੱਥੇ ਨਾ ਬੋਰਡਰਾਂ ਤੇ ਭਾਈ ਜਗਦੀਸ਼ ਸਿੰਘ ਆਰਟੀਕਲਸ ਲਿਖਦਾ ਸੀ ਵਰਲਡ ਸਿੱਖ ਨਿਊਜ਼ ਦੇ ਵਿੱਚ ਪੜ੍ਹ ਕੇ ਉਹ ਸਪੀਚਾਂ ਕਰਦਾ ਸੀ ਸੱਚ ਕਿ ਨਹੀਂ ਹਾਂਜੀ 100% ਉਹੀ ਮੈਂ ਗੱਲ ਕਰਦਾ ਜਾਣੀ ਕਿ ਇਹਨਾਂ ਦਾ ਵਿਜ਼ਨ ਇੱਕ ਸੀ ਜੇ ਆਪਾਂ ਜਾਣੀ ਕਿ ਕੁਝ ਕੰਟਰੀਬਿਊਟ ਕਰਨਾ ਤਾਂ ਆਪਾਂ ਨੂੰ ਪੋਲੀਟੀਕਲੀ ਤੌਰ ਤੇ ਐਕਟਿਵ ਹੋਣਾ ਚਾ ਪੈਣਾ ਇਹ ਨਹੀਂ ਪਈ ਜਾਣੀ ਕਿ ਚਲੋ ਵੀ ਨਾ ਚਾਰ ਕੇ ਦੇ ਮੁੱਕੇ ਮਾਰਦਾ ਜੇ ਕਰਦਾ ਉਹ ਕਰ ਲਓ ਲੜ ਪਾਓ ਡੈਮੋਨਸਟ੍ਰੇਸ਼ਨ ਕਰੀ ਚਲੋ ਸਾਨੂੰ ਡੈਮੋਨਸਟ੍ਰੇਸ਼ਨ ਕਰਨ ਨਾਲੋਂ ਸਾਨੂੰ ਯਾਨੀ ਕਿ ਪੋਲੀਟੀਕਲੀ ਤੌਰ ਤੇ ਐਕਟਿਵ ਹੋਣਾ ਪੈਣਾ ਪੋਲੀਟੀਕਲੀ ਤੌਰ ਤੇ ਆਪਾਂ ਨੂੰ ਮੈਸ ਮੈਂਬਰਸ਼ਿਪ ਬਣਾਉਣੀ ਪੈਣੀ ਆ ਪੰਜਾਬੀਆਂ ਨੂੰ ਇੱਕ ਦੂਜੇ ਦਾ ਸਾਥ ਦੇਣਾ ਪੈਣਾ ਆ ਇਹ ਨਹੀਂ ਪਈ ਇੱਕ ਦੂਜੇ ਲੱਤਾਂ ਖਿੱਚੀ ਚਲੋ ਜਿਹਨੂੰ ਪੰਜਾਬ ਜਿੱਦਾਂ ਕਹਿੰਦੇ ਯੂਨਾਈਟਿਡ ਵੀ ਸਟੈਂਡ ਸ਼ੇਰ ਪੰਜਾਬ ਦਾ ਲੋਗੋ ਪਾਰਟ ਵੀ ਫੋਲ ਜੇ ਸ਼ੇਰਾ ਪੰਜਾਬ ਸਕਸੈਸਫੁਲ ਸੀ ਸਾਰੇ ਇਕੱਠੇ ਕਰਕੇ ਆਪਾਂ ਬਿਲਕੁਲ ਦਲ ਹੁਣ ਸਾਡਾ ਸਮਾਂ ਨਹੀਂ ਪਰ ਆਪਾਂ ਪ੍ਰੋਗਰਾਮ ਕਰੂਗੇ ਤੁਹਾਡੇ ਨਾਲ ਏਸੀ ਕੈਂਪੇਨ ਨੂੰ ਅੱਗੇ ਲਿਜਾਣ ਵਾਸਤੇ ਅਸੀਂ ਤੁਹਾਡੇ ਨਾਲ ਕਰੂਗੇ what are your thoughts couple of minutes left so Jagdeesh in my view stood for the truth and he spoke the truth now what's the message for the community now so the message for the community is that take whatever means you can to speak the truth and live the truth as well. Now Jagdeesh, he did come on a pan Punjabi approach. He wanted to unify people,
But in doing that, he had to talk about the issues that affect the Punjabi community: gender discrimination, caste discrimination. You've got, interreligious violence as well. Yes. He used to State terrorism. Yes. State terrorism. He talked about grooming gangs as well. Yeah. So he took, like I said, a very uncompromising stand to do that. And so when you speak the truth, some doors can get closed to you as well. But I find, when I look at my generation now, many of my colleagues live in quiet desperation. They only talk about whatever the social media algorithms are telling them to talk about. And sometimes I think you have to speak the truth. You have to speak your mind. They need to get out on the streets. They need to get out on the streets, don't they? Not behind their social media. They need to unlock themselves in their mind first, because many people are imprisoned in their mind, and they don't want to know the truth themselves, really, and they're living in denial. Okay, thanks very much. Balwinder Kaur ji, 30 ਸੈਕਿੰਡ ਤੁਸੀਂ ਆਖਰੀ ਕੀ ਸਨੇਹਾ ਕੌਮ ਵਾਸਤੇ ਕੀ ਰਹਿਣਾ ਉਹਨਾਂ ਦੀ ਲਾਈਫ ਚੋਂ? ਉਹਨਾਂ ਦੀ ਲੈਗੇਸੀ ਮੇਰੇ ਵੱਲੋਂ ਤਾਂ ਇਹੀ ਹੋਏਗੀ ਕਿ ਜਗਦੀਸ਼ ਸਿੰਘ ਵਰਗੇ ਤੁਸੀਂ ਭਰਾ ਬਣੋ ਭੈਣਾਂ ਦੇ, ਜਿੱਦਾਂ ਉਹਨਾਂ ਨੇ ਆਪਣੀ ਸਿਸਟਰ ਦੀ ਹੈਲਪ ਕੀਤੀ, ਔਰਤਾਂ ਦੀ ਹੈਲਪ ਕੀਤੀ। ਜੀ ਆਪਣੇ ਬੰਦਿਆਂ ਨੂੰ ਸੋਚਣਾ ਚਾਹੀਦਾ ਕਿ ਆਪਣੀਆਂ ਬੀਬੀਆਂ ਨੂੰ ਵੀ ਉਹ ਆਪਣੇ ਨਾਲ ਗੱਲ ਵੱਖਰੀ ਚ ਪਾ ਕੇ ਆਪਣੇ ਨਾਲ ਰੱਖਣ, ਸਟੇਜਾਂ ਤੋਂ ਉਹਨਾਂ ਨੂੰ ਉਹਨਾਂ ਦੇ ਮੂੰਹ ਨਾਲ ਬੰਦ ਕਰਨ। ਆਪਣੀਆਂ ਔਰਤਾਂ ਨੂੰ ਵੀ ਚਾਹੀਦਾ ਕਿ ਉਹ ਵੀ ਬੁਲੰਦ ਕਰਨ ਆਪਣੀ ਆਵਾਜ਼ ਤੇ ਅੱਗੇ ਵਧਣ। ਤੇ ਏਦਾਂ ਦੇ ਭਰਾ ਜਦੋਂ ਹੋਣ ਤਾਂ ਫਿਰ ਆਪਾਂ ਨੂੰ ਕੋਈ ਘਾਟਾ ਨਹੀਂ ਆਪਣੀ ਕੌਮ ਦੇ ਵਿੱਚ। ਬਿਲਕੁਲ ਬਲਵਿੰਦਰ ਕੌਰ ਜੀ, ਤੁਹਾਡਾ ਬਹੁਤ ਧੰਨਵਾਦ ਜੀ। ਧੰਨਵਾਦ ਜੀ ਬਹੁਤ। ਸੋ ਸਾਡਾ ਹੁਣ ਸਮਾਂ ਬਿਲਕੁਲ ਨਾਲ ਮੇਰੇ ਵੀਰਾਂ ਦਾ ਵੀ, ਸਾਰਿਆਂ ਦਾ, ਤਿੰਨੇ ਵੀਰਾਂ ਦਾ ਭੈਣ ਜੀ ਆਨਲਾਈਨ ਹੋ ਜਿਨ੍ਹਾਂ ਨੇ ਟਾਈਮ ਕੱਢਿਆ, ਜਿਹੜਾ ਕੀਮਤੀ, ਜਿਨ੍ਹਾਂ ਨੇ ਮੈਸੇजेस ਭੇਜੇ, ਸਾਨੂੰ ਫੋਨ ਕਾਲ ਕੀਤੀਆਂ। we need more than one show. We need many shows. And Jagdeesh Singh was actually a member of our team. He was. Miracle every third or fourth show. It's a big loss for us. Yeah. So, but ਸਾਡੇ ਭਰਾ ਇੱਥੇ ਹੈਗੇ ਆ ਅਸੀਂ। Yes. I'm sure ਕਈ ਵਾਰੀ ਨਾ ਜਦੋਂ ਇੱਕ ਜਗਦੀਸ਼ ਗਿਆ ਤਾਂ ਹੋਰ ਪੈਦਾ ਹੋ ਜਾਂਦੇ ਆ ਉਹਨਾਂ ਦੀ ਇਨਸਪੀਰੇਸ਼ਨ ਲੈ ਕੇ। ਸੋ ਅਸੀਂ ਵੀ ਇਨਸਪਾਇਰ ਹੁੰਦੇ ਆ। ਸ਼ਾਇਦ ਮੇਰੇ ਤੋਂ ਛੋਟਾ ਸੀਗਾ, ਫਿਰ ਵੀ ਮੈਂ ਉਹਨਾਂ ਤੋਂ ਬਹੁਤ ਕੁਝ ਸਿੱਖਿਆ। ਤਾਂ ਮੈਂ ਇਹ ਵੀ ਕਹਿ ਦਿੰਦਾ, in the early years I thought he was a bit of a mad guy. ਬਹੁਤੇ ਲੋਕੀ ਕਹਿੰਦੇ ਸੀ ਕਿ ਇਹ ਬੰਦਾ ਕਮਲਾ ਜਿਹਾ, ਉੱਥੇ ਤਾਂ I realized ਕਮਲਾ ਮੈਂ ਸੀਗਾ ਅਸਲੀ। he was the real activist. And so he shifted our mindset, so I'd like to thank him for that. So ਸਾਰਿਆਂ ਦਾ ਧੰਨਵਾਦ। ਬੋਲਦਿਆਂ ਤੇ ਭੁੱਲ ਚੁੱਕ ਮਾਫ ਕਰਨੀ ਜੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਦੀ ਐਡੀਟੋਰੀਅਲ ਟੀਮ ਜਾਂ ਚੈਨਲ ਪ੍ਰਬੰਧ